ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਪੈ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਜੀ, ਨਸ਼ਾ ਤਾਂ ਜਾਂਦਾ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾ ਨਹੀਂ ਹੈ, ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ ਨਸ਼ਾ ਹੀ ਨਹੀਂ ਹੈ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ, ਡੋਡੀ ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ, ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ, ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ। 2 ਸਾਲ ਹੋ ਗਏ, ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ
ਮਾਫ ਜੇ ਉੱਤੇ ਮਚਾ ਦਿੰਦੇ ਉਹਦਾ ਆਉਣ ਵਾਲਾ ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ ਚੰਨੀ ਨੇ ਕਿਤਾ 3 ਰੁਪਏ ਯੂਨਿਟ ਰੇਟ ਘਟਾਏ ਚੰਨੀ ਨੇ ਮਾਫ ਨਹੀਂ ਕੀਤੀ ਚੰਨੀ ਨੇ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ ਉਹ ਪਏਗੀ ਜੀ ਸਭ ਨੂੰ ਪਏਗੀ ਸਭ ਨੂੰ ਫ੍ਰੀ ਚਾਹੀਦਾ। ਹਾਂ ਫ੍ਰੀ ਪਏਗੀ ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ। ਬੱਸ ਆਉਂਦੀ ਨਹੀਂ ਇੱਕ ਟਾਈਮ ਆਉਂਦੀ ਫਿਰ ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਵੀ ਜਿਹੜੇ ਮਾਫੀ ਮੁਫੀ ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਨੌ ਦਿੱਤੀ ਆ ਨੌਕਰੀ 50,000 ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ ਮੈਨੂੰ ਇਹ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ ਸੈਕੰਡਰੀ ਸਕੂਲ ਹੈਗਾ? ਹਾਂ 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ ਸਾਰਾ ਪੇਪਰ ਇੱਥੇ ਹੁੰਦੇ ਆ ਨਾ ਤੁਹਾਡੇ ਪਿੰਡ ਪੇਪਰ ਤਵੇ ਹੁੰਦੇ ਜੀ ਹੈ? ਪੇਪਰ ਤਵੇ ਹੁੰਦੇ ਆ ਸਾਰੇ ਸਾਡੇ ਟੀਚਰ ਪੂਰੇ ਆ ਪੂਰਾ ਮੁਹੱਲਾ ਕਲੀਨਿਕ ਹੈ ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ ਉਦੋਂ ਬਣਾਇਆ ਪਿਆ ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ ਬਣਾਈ ਹੈ ਜੀ ਕਮਰਾ ਨਾਲ ਪਾਇਆ ਵੀ ਇੱਕ ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ। ਨਸ਼ਾ ਕਿੰਨਾ ਕਾ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ ਆਪਾਂ ਕਿਤੇ ਆਪਾਂ ਕਰਦੇ ਨਹੀਂ ਆਪਾਂ ਨੂੰ ਪਤਾ ਨਹੀਂ ਸਰ। ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਲੋਕ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਆ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ ਟਿੱਬਿਆਂ ਦੇ ਤਾਰਾਂ ਲੈ ਜਾਂਦੇ ਜੀ ਕਿਸੇ ਦਾ ਟਰਾਂਸਫਾਰਮ ਲੈ ਗਏ ਕਿਸੇ ਦੇ ਤਾਰਾਂ ਲੈ ਗਏ ਇਹ ਹੁੰਦੀ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ ਦੋ ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਾਂ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰ ਲਏ ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਆਉਂਦੇ ਕਹਿੰਦੇ ਕਣਕ ਮਿਲ ਨੂੰ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ ਪਿੱਛੇ ਮਿਲੀ ਆ ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ ਮਿਲੀ ਆ ਮੈਂ ਬਣਦੇ ਦੇਖ ਕੇ ਆਈ ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ ਮਿਲਦੀ ਦੇਖ ਕੇ ਆ ਮੈਂ 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ ਮਿਲਿਆ ਨਹੀਂ ਮਿਲਿਆ ਨਹੀਂ। ਲਾਂਬਾ ਹੈ ਸਰਕਾਰ ਸਿਰ? ਲੰਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ ਹਾਂ ਜਦੋਂ ਕਰ ਦੂ ਉਦੋਂ ਲੰਬਾ ਲੈ ਜੂ ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਆ ਜੀ ਕੰਮ ਤਾਂ ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਹਜੇ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ ਇਹ ਝਾੜੂ ਵਾਲਾ ਬਣੀ ਉਹਦੀ ਨੀਂਹ ਰੱਖ ਗਿਆ ਉਹ ਬਣ ਗਈ ਤਿਆਰ ਹੋ ਗਈ ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ ਆਹ ਵੀ ਹੋ ਜੇ ਆਹ ਵੀ ਹੋ ਜੇ ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਉਹ ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ ਕਾਲੀ ਵੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ ਛੋਟਾ ਜਿਹਾ ਹਸਪਤਾਲ ਆ? ਹਾਂਜੀ ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਦੀਸ ਮੁਹੰਮਦ। ਅੱਛਾ ਉਦੋਂ ਬਾਅਦ ਫਿਰ ਅਸੀਂ ਦੋ ਭਰਾ ਰਹਿ ਗਏ ਫਿਰ ਛੋਟਾ ਹੀ ਪੱਕ ਗਿਆ ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਤੁਹਾਨੂੰ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਨਾ ਹਾਂ ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕੱਢਦੇ ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ ਨਾ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ ਕਾਲੇ ਆ ਗਏ ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹੂੰ ਹਾਂ
ਕੁੜੀਆਂ ਦਾ ਹਸਪਤਾਲ ਦਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਇੰਨੀ ਇੰਨੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋ, 5 ਸਾਲ ਦਾ ਪਲਾਨ ਹੁੰਦਾ ਹੈ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਦਾ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਇਸ ਤੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਕੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਮੋਦੀ ਵਾਲੀ ਆਉਂਦੀ ਹੈ। ਉਹ ਕਹਿੰਦੇ ਘਰ ਘਰ ਅਸੀਂ ਘਰੇ ਫੜਾ ਕੇ ਜਾਂ ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਘਰ ਫੜਾ ਕੇ ਜਾਵੇ, ਸਾਡੇ ਕੋਲ ਫੜਾ ਕੇ ਨਹੀਂ ਗਿਆ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਆਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੇ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਨੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਹੀ ਆ ਜੱਟਾਂ ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ। ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਹਾਂ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਹਨ। ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ, ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ।
ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਹਾਂ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲਿਟਿਕਸ ਦੇ ਅੱਡੋ ਅੱਡੀ ਆਪੋ ਆਪਣੇ ਤਰੀਕੇ ਆ ਜੀ, ਵੀ ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ। ਉਹ ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਹੈਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ, ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ, ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦੀ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਦੋਂ ਹੀ ਹੁੰਦਾ ਜੀ। ਹੁਣ ਆਪਾਂ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਝ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਿਹਦੀ ਰਹੂਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ, ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ, ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ, ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਹਰੋਂ ਵੇਚ ਦਿੰਦੇ ਸੀਗੇ ਜੀ, ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ, ਮੁਹੱਲਾ ਕਲੀਨਿਕ ਨਹੀਂ ਬਹੁਤ ਵਧੀਆ ਦਵਾਈ ਮਿਲਦੀ ਹੈ, ਮੈਂ ਲੈ ਕੇ ਆਉਣਾ। ਜਦੋਂ ਮੈਂ ਕਿਹਾ ਵੀ ਲੇਟ ਵੀ ਹੋ ਜਾ, ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ, ਹੈ ਨਹੀਂਗਾ, ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ। ਹਾਂ ਪੁਰਾਣੀ ਹੋਈ ਜੀ, ਬਲਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ, ਪੂਰਾ ਜਾ ਕੇ ਦੇਖ ਕੇ ਵੀ ਆਓ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤਾਂ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦਿਆਂ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੋਈ, ਕਿਤੇ ਆਪਣਾ ਫਾਇਰ ਰੇਟ ਮਿਲੀ, ਮੁੰਡਾ ਫੌਜੀ ਆਈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, ਕੋਈ 5 ਲੱਖ ਦੇ ਕੇ, ਪਹਿਲਾਂ ਉਹਨਾਂ ਢਿੱਡ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਵਕਤ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤਾ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਵੀ ਮਾੜੇ ਰਹਿ ਗਏ।
ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਕਿ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੀ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ ਨੌਕਰੀਆਂ ਤੇ ਲੱਗੀ ਮਿਲੀ ਜਾਂਦੀ, ਅੱਗੇ ਕਿਹੜਾ ਮਿਲਦੀਆਂ ਨਹੀਂ। ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਆਏ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਹੈ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਹਾਂ। ਤਾਂ ਕੀ ਹੈ, ਅਸੀਂ ਤਾਂ ਖੁਸ਼ ਹੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ। ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ। ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ? ਗਈਆਂ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਰਤੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ, ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ। ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ। ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ। ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ, ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ, ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ। ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ ਆਪ, ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ। ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ। ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ, ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ ਸੀ, ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ। ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ। ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ?
ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ ਹੋ? ਹਾਂ ਜੀ ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈਵੇਂ ਬੁੱਟੇ ਲੁੱਟਿਆ ਉਧਰਲੇ ਬੰਦੇ ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੜੀਹਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ। ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ 'ਤੇ ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ 'ਤੇ। ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫ੍ਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਭਰਨ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲਿਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ, ਉਹ ਵੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਪੈ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ।
ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਤਾਂ ਜਾਂਦਾ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਇਹਨਾਂ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਾ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਦੀਆਂ ਹੁੰਦੀਆਂ, ਡੋਡੀ ਤਾਂ ਉਹਨਾਂ ਦਾ ਹੱਕ ਹੀ ਮੰਨਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ, ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ। 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਨਹੀਂ 600 ਯੂਨਿਟ ਮਾਫ। ਜੇ ਉੱਤੇ ਮਚਾ ਦਿੰਦੇ ਉਹਦਾ ਆਉਣਾ ਦਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ ਚੰਨੀ ਨੇ, ਮਾਫ ਨਹੀਂ ਕੀਤੀ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ। ਹਾਂ ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ। ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਮੁਫੀ 'ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਦਿੱਤੀ ਆ ਨੌਕਰੀ 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ। ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ 'ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਇਹ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ ਪੇਪਰ ਇੱਥੇ ਹੁੰਦੇ ਆ? ਨਾ ਪੇਪਰ ਤਵੇ ਹੁੰਦੇ ਜੀ। ਹੈ ਪੇਪਰ ਤਵੇ ਹੁੰਦੇ ਆ ਸਾਰੇ। ਸਾਡੇ ਟੀਚਰ ਪੂਰੇ ਆ। ਪੂਰਾ ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ। ਨਸ਼ਾ ਕਿੰਨਾ ਕਾ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ। ਆਪਾਂ ਕਿਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ। ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਲੁੱਟ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਤਾਰਾਂ ਲੈ ਜਾਂਦੇ ਜੀ। ਕਿਤੇ ਦਾ ਟਰਾਂਸਫਾਰਮਰ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੀ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ 2 ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਾਂ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰਦੇ ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਆਉਂਦੇ। ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ, ਮਿਲਿਆ ਨਹੀਂ। ਮਿਲਿਆ ਨਹੀਂ? ਲਾਂਬਾ ਹੈ ਸਰਕਾਰ ਸਿਰ? ਲਾਂਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਹਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲਾਂਬਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ? ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਹਜੇ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ। ਇਹ ਝਾੜੂ ਵਾਲਾ ਬਣੀ। ਉਹਦੀ ਨੀਂਹ ਰੱਖ ਗਿਆ ਤੇ ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ। ਆਹ ਵੀ ਹੋ ਜੇ, ਆਹ ਵੀ ਹੋ ਜੇ,
ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ, ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਵੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ ਛੋਟਾ ਜਿਹਾ ਹਸਪਤਾਲ ਆ। ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਦੀਸ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ 2 ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ, ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਹਾਂ ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਏਡੀ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਨੂੰ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਅਸੀਂ ਘਰੇ ਫੜਾ ਕੇ ਜਾਂ ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਤਾਂ ਕੱਟਿਆ ਗਿਆ, ਹੋਰ ਲੋਕਾਂ ਦਾ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਫੜਾ ਕੇ ਜਾਵੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਆਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਨੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ,
ਲਾਈਟ ਦਾ ਨਜ਼ਾਰਾ ਲਿਆਤਾ। ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਚੋਂ ਜੀ, ਗਈਆਂ ਹੀ ਆ ਜੱਟਾਂ ਸਹੂਲਤਾਂ ਚੰਗੀਆਂ ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ ਹੈ? ਹਾਂਜੀ ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ ਬਜ਼ੁਰਗ ਬੈਠੇ ਨੇ ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ, ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਤਾਂ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਆ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ-ਅੱਡੀ ਆਪੋ ਆਪਣੇ ਤਰੀਕੇ ਆ ਜੀ, ਵੀ ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਛ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਹੈਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ ਹੈ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦਾ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਹੀ ਹੁੰਦਾ ਜੀ। ਹੁਣ ਆਪਾਂ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਛ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਲੀਅਰ ਆਊਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਉਹਨੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ,
ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਹਰੋਂ ਬਾਹਰ ਵੇਚ ਦਿੰਦੇ ਸੀਗੇ ਜੀ, ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ, ਮੁਹੱਲਾ ਕਲੀਨਿਕ ਨਹੀਂ ਬਹੁਤ ਵਧੀਆ ਦਵਾਈ ਮਿਲਦੀ ਹੈ, ਮੈਂ ਲੈ ਕੇ ਆਉਣਾ, ਜਦੋਂ ਮੈਂ ਕਿਹਾ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰ ਦਿੰਦੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ ਨਹੀਂ ਜੀ, ਮੈਂ ਲੱਗ ਨਹੀਂ ਹੈਗਾ ਜੀ, ਹੈ ਨਹੀਂਗਾ? ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ? ਹਾਂ ਜੀ ਪੁਰਾਣੀ ਹੋਈ ਜੀ, ਮਤਲਬ ਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਵਾ, ਪੂਰਾ ਤੁਸੀਂ ਜਾ ਕੇ ਦੇਖ ਕੇ ਵੀ ਆਓ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤ ਆ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦਿਆਂ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੋਈ, ਕਿਤੇ ਆਪਣਾ ਫਾਇਰ ਰੇਟ ਮਿਲੀ ਹੈ, ਮੁੰਡਾ ਫੌਜੀ ਆਈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, ਕੋਈ 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ, ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਵਕਤ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤਾ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ, ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲੇ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ, ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ ਨੌਕਰੀਆਂ ਤੇ ਲੱਗੀ ਮਿਲੀ ਜਾਂਦੀ, ਅੱਗੇ ਕਿਹੜਾ ਮਿਲਦੀਆਂ ਨਹੀਂ। ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ, ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ? ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ, ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਆਏ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਹੈ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਹਾਂ। ਕੀ ਹੈ? ਅਸੀਂ ਤਾਂ ਖੁਸ਼ ਹੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ, ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ, ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ। ਗਈਆਂ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਦੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ।
ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ, ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ, ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ, ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ ਆਪ ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ, ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ, ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ, ਜਦੋਂ ਪੰਚਾਇਤ ਹੀ ਨਹੀਂ, ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ, ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ? ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ, ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈਵੇਂ ਬੁੱਟੇ ਲੁੱਟਿਆ, ਉਧਰਲੇ ਬੰਦੇ ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੜੀਹਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ, ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ, ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ 'ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ 'ਤੇ, ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫ੍ਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ, ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ, ਹੋਰ ਤਾਂ ਕੀ ਦੇਖਣਾ ਹੈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ, ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ, ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਹੁਣ ਕਾਲੇ ਆ ਗਏ, ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ? ਉਹ ਵੀ ਤਾਂ ਗੱਲ ਆ।
ਕੀ ਕੰਮਕਾਰ ਕੀ ਕਰਦੇ ਹੋ? ਵਿਹਲਾ ਰਹਿਣਾ 24 ਘੰਟੇ ਗੱਪ ਮਾਰਦਾ ਵਿਹਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ ਤਾਂ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰ ਦਾ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਤਾਂ ਜਾਂਦੇ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਹੈ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਾ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ ਡੋਡੀ, ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ, ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ, 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਆ। ਜੇ ਉੱਤੇ ਮਚਾ ਦਿੰਦੇ ਉਹਦਾ ਆਉਣਾ ਦਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ, ਚੰਨੀ ਨੇ ਮਾਫ ਨਹੀਂ ਕੀਤੀ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਫ੍ਰੀ? ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ? ਹਾਂ, ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਦਿੱਤੀ ਆ ਨੌਕਰੀ 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ। ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ, 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ। ਪੇਪਰ ਇੱਥੇ ਹੁੰਦੇ? ਨਾ, ਪੇਪਰ ਤਾਂ ਹੁੰਦੇ ਜੀ। ਹੈ ਪੇਪਰ ਤਾਂ ਹੁੰਦੇ ਆ ਸਾਰੇ। ਸਾਡੇ ਟੀਚਰ ਪੂਰੇ ਆ। ਪੂਰਾ ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ, ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ, ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਹੋਇਆ ਜੀ। ਨਸ਼ਾ ਕਿੰਨਾ ਕੁ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ।
ਬੰਦੇ ਜਾਂਦੇ ਨੇ, ਵਿੱਚੋਂ 10-20 ਬੰਦੇ ਜਾਂਦੇ ਹੀ ਹੋਣਗੇ। ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ ਇਸ ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਆ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਵਿੱਚ ਤਾਰਾਂ ਲੈ ਜਾਂਦੇ ਜੀ। ਉਹ ਕਿਤੇ ਦਾ ਟਰਾਂਸਫਾਰਮ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੇ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ 2 ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਿਸ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰਦੇ, ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਦੇ ਜਵਾਬ ਜਾਂਦੇ। ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ, ਮਿਲਿਆ ਨਹੀਂ। ਮਿਲਿਆ ਨਹੀਂ? ਲਾਂਭਾ ਹੈ ਸਰਕਾਰ ਸਿਰ? ਲੰਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਹਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲੰਬਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਆ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਹਜੇ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ, ਇਹ ਝਾੜੂ ਵਾਲਾ ਬਣੀ, ਉਹਦੀ ਨੀਂਹ ਰੱਖ ਗਿਆ ਜੀ, ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ, ਆਹ ਵੀ ਹੋ ਜੇ ਆਹ ਵੀ ਹੋ ਜੇ। ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ, ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਵੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ? ਹਾਂਜੀ ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਦੀਸ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ 2 ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ, ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਤੁਹਾਨੂੰ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਹਾਂ, ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਇੰਨੀ ਇੰਨੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਦੇਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਨੂੰ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਕੀ ਤਾਂ ਭੁੱਖੇ ਮਰ ਲਾਤੇ ਲੋਕ ਤਾਂ, ਹਰ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ। ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਤਾਂ ਕੱਟਿਆ ਗਿਆ, ਹੋਰ ਲੋਕਾਂ ਦਾ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਆਉਂਦਾ? ਉਹਨੇ ਘਰ ਘਰ ਫੜਾ ਕੇ ਜਾਵਾਂਗੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ
ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੇ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ, ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੇ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ, ਪਹਿਲਾਂ ਪਾਈ ਭਗਵੰਤ ਨੂੰ ਪਹਿਲਾਂ ਪਾਈ ਸੀ, ਉਹਨੇ ਤਜਰਬਾ ਦਿਖਾਤਾ। ਹੁਣ ਨਹੀਂ ਪਾਉਣੀ, ਹੁਣ ਨਹੀਂ ਪਾਉਣੀ, ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ, ਹੁਣ ਆਮ ਵਾਲੇ ਆ। ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਨੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਹੀ ਆ ਜੱਟਾਂ, ਸਹੂਲਤਾਂ ਚੰਗੀਆਂ, ਇਹ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਤਾਂ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ, ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਹਾਂ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ, ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ-ਅੱਡੀ ਆਪੋ ਆਪਣੇ ਤਰੀਕੇ ਆ ਜੀ, ਵੀ ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਛ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਹੈਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨ ਹੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ, ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ।
ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦਾ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਦੋਂ ਹੀ ਹੁੰਦਾ ਜੀ। ਹੁਣ ਆਪਾਂ ਇਹਨਾਂ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਝ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਿਹੜਾ ਰਹੂਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਆ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਦਾ, 5000, 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਉਹਨੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ ਵੇਚ ਦਿੰਦੇ ਸੀਗੇ ਜੀ, ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ, ਮੁਹੱਲਾ ਕਲੀਨਿਕ ਨਹੀਂ ਬਹੁਤ ਵਧੀਆ ਦਵਾਈ ਮਿਲਦੀ ਹੈ। ਮੈਂ ਲੈ ਕੇ ਆਉਣਾ, ਜਦੋਂ ਮੈਂ ਕਿਹਾ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ, ਹੈ ਨਹੀਂਗਾ, ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ। ਹਾਂ ਪੁਰਾਣੀ ਹੋਈ ਜੀ, ਬਲਕਿ ਜੀ ਹੁਣ ਉੱਥੇ ਕਹਿਣ ਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਪੂਰਾ, ਜਾ ਕੇ ਦੇਖ ਕੇ ਵੀ ਆਉ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿਣ ਦਾ ਮਤਲਬ ਬਹੁਤ ਸਹੂਲਤ ਆ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ 3-4 ਬੰਦਿਆਂ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੋਈ, ਕਿਤੇ ਆਪਣਾ ਫਾਇਰ ਰੇਟ ਮਿਲੀ, ਮੁੰਡਾ ਫੌਜੀ ਆਈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, 5 ਲੱਖ ਦੇ ਕੇ ਪਹਿਲਾਂ ਤਾਂ ਢਿੱਡ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੇ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲੇ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ, 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦਾ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ? ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਸਿੰਘ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ? ਤੁਸੀਂ ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ?
ਅਸੀਂ ਤਾਂ ਖੁਸ਼ੀ ਹਾਂ ਦਾਦਾ ਕੀ ਹੈ ਹੈ ਅਸੀਂ ਤਾਂ ਖੁਸ਼ੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ, ਕੰਮ ਤਾਂ ਆ ਰਿਹਾ ਉਹੀ ਪੁਰਾਣੀਆਂ ਵੀ ਨਹੀਂ ਖੜੀਆਂ, ਕੋਈ ਕਰਿਆ ਤਾਂ ਦੀਂਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ। ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ। ਗਈਆਂ ਵਿੱਚ ਆ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ ਇਹਨਾਂ ਨੂੰ ਮੂਰਤੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ, ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ, ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ। ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ। ਬੂਥ ਤੇ ਅਕਾਲੀ ਦਲ ਦੇ ਤੇ ਬੈਠੇ ਲਾਇਆ, ਆਪ ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ। ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ। ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ, ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ। ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ। ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ? ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ। ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈਵੇਂ ਬੁੱਟੇ ਲੁੱਟਿਆ ਉਧਰਲੇ ਬੰਦੇ। ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਬੜੀ ਹੀਰਾ ਜਿਹੜੀ, ਉਹ ਕਹਿੰਦੇ ਆ। ਅਸੀਂ ਤਾਂ ਕੋਈ ਨਹੀਂ ਕਹਿੰਦੇ। ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ ਭਾਵੇਂ ਟਿੱਬੇ 'ਚ। ਲੋਕਾਂ ਦਾ ਟਿੱਬੇ ਮਾਤ ਕਰਤੇ। ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ 'ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ 'ਤੇ। ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫ੍ਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ?
ਇਹਨਾਂ ਨੂੰ ਦੇਖ ਕੇ ਵੀ ਹੁਣ ਕਿ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ ਜੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ ਨਾ, ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਏ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ। ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ ਤਾਂ। ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਤਾਂ ਜਾਂਦੇ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿਤੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਇਹਨਾਂ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ ਡੋਡੀ, ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਕਹੀ ਨੇ ਆਏ ਆ। ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ। 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਜੇ ਉੱਤੇ ਮਚਾ ਦੇਣੇ ਉਹਦਾ ਆਉਣਾ ਦਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ ਚੰਨੀ ਨੇ, ਮਾਫ ਨਹੀਂ ਕੀਤੀ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਫ੍ਰੀ? ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ। ਹਾਂ ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ।
ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਵੀ ਜਿਹੜੇ ਮਾਫੀ ਮੁਫੀ ਚ ਕੀਤੀ ਆ, ਤੇ ਨੌਕਰੀਆਂ ਕੁਛ 40-50 ਰੁਪਏ ਦਿੱਤੀ ਆ ਨੌਕਰੀ 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ, ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਦਾ ਮੁੰਡਾ ਗਿਆ, ਸਾਡੇ ਮੈਨੂੰ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ, ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ 12ਵੀਂ ਦਾ ਜੀ। ਬੋਰਡ ਬਣਿਆ ਹੋਇਆ? ਹਾਂ ਸਾਰਾ ਪੇਪਰ ਇੱਥੇ ਹੁੰਦੇ? ਨਾ ਪੇਪਰ ਤਾਂ ਹੁੰਦੇ ਜੀ। ਹੈ ਪੇਪਰ ਤਾਂ ਹੁੰਦੇ ਆ ਸਾਰੇ, ਸਾਡੇ ਟੀਚਰ ਪੂਰੇ ਆ। ਪੂਰਾ ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ। ਨਸ਼ਾ ਕਿੰਨਾ ਕੁ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ, ਵਿੱਚੋਂ 10-20 ਬੰਦੇ ਜਾਂਦੀ ਹੋਣਗੇ। ਆਪਾਂ ਕਿਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ। ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਲੁੱਟ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਆ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ 'ਚ ਤਾਰਾਂ ਲੈ ਜਾਂਦੇ ਜੀ। ਕਿਤੇ ਦਾ ਟਰਾਂਸਫਾਰਮਰ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੀ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ ਦੋ ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਿਸ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਆਪ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਆਪ ਕਰਦੇ, ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਤੇ ਜਵਾਬ ਜਾਂਦੇ। ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ, ਮਿਲਿਆ ਨਹੀਂ। ਮਿਲਿਆ ਨਹੀਂ? ਲਾਂਬਾ ਹੈ ਸਰਕਾਰ ਸਿਰ? ਲਾਂਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲਾਂਬਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ, ਇਹ ਝਾੜੂ ਵਾਲਾ ਬਣੀ, ਉਹਦੀ ਨੀਂਹ ਰੱਖ ਗਿਆ ਤੇ ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ, ਆਹ ਵੀ ਹੋ ਜੇ ਆਹ ਵੀ ਹੋ ਜੇ। ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ? ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਵੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਛੋਟਾ ਜਿਹਾ ਹਸਪਤਾਲ ਆ। ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਨੀਫ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ ਦੋ ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ, ਮੈਂ ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਤੁਹਾਨੂੰ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ, ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਏਡੀ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਦੇਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਹੈ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਨੂੰ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੇ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਤਾਂ ਕੱਟਿਆ ਗਿਆ, ਹੋਰ ਲੋਕਾਂ ਦਾ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਘਰ ਫੜਾ ਕੇ ਜਾਵਾਂਗੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨੇ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੇ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਆਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੇ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਭਗਵੰਤ ਮਾਨ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਆ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਆ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈੜੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਹੀ ਆ ਜੱਟਾਂ, ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਤਾਂ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ। ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਆ। ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਆ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ, ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ ਅੱਡੀ ਆਪੋ ਆਪਣੇ ਤਰੀਕੇ ਆ ਜੀ, ਵੀ ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ।
ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ। ਉਹ ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਹੈਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦੀ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜੋ ਆਖਰ ਤੱਕ ਵੱਢਦੇ ਆ, ਸਾਰਾ ਜੱਟ ਤਾਂ ਉਦੋਂ ਹੀ ਹੁੰਦਾ ਜੀ। ਹੁਣ ਆਪਾਂ ਨਾ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਝ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਿਹਦੀ ਰਹੂਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ, ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ, ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ-ਬਾਰ ਵੇਚ ਦਿੰਦੇ ਸੀਗੇ ਜੀ। ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ। ਮੁਹੱਲਾ ਕਲੀਨਿਕ ਨਹੀਂ, ਬਹੁਤ ਵਧੀਆ ਦਵਾਈ ਮਿਲਦੀ ਹੈ, ਮੈਂ ਲੈ ਕੇ ਆਉਣਾ। ਜਦੋਂ ਮੈਂ ਕਿ ਵੀ ਲੇਟ ਵੀ ਹੋ ਜਾ, ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ, ਹੈ ਨਹੀਂਗਾ। ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ। ਹਾਂ, ਪੁਰਾਣੀ ਹੋਈ ਜੀ। ਬਲਕਿ ਜੀ ਹੁਣ ਉੱਥੇ ਕਹਿਣ ਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਪੂਰਾ, ਜਾ ਕੇ ਦੇਖ ਕੇ ਵੀ ਆਉ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿਣ ਦਾ ਮਤਲਬ ਬਹੁਤ ਸਹੂਲਤ ਆ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ 3-4 ਬੰਦਿਆਂ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੋਈ, ਕਿਤੇ ਆਪਣਾ ਫਾਇਰ ਰੇਡਰ ਮਿਲ ਗਿਆ, ਮੁੰਡਾ ਫੌਜੀ ਆ, ਰਿਟਾਇਰ ਹੋਇਆ। ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, ਕੋਈ 5 ਲੱਖ ਦੇ ਕੇ, ਪਹਿਲਾਂ ਉਹਨਾਂ ਢਿੱਡ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ, ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ। ਕਹਿੰਦੇ ਨਾ ਜੀ, ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੇ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲੇ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ।
ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ ਨੌਕਰੀਆਂ ਤੇ ਲੱਗੀ ਮਿਲੀ ਜਾਂਦੀ, ਅੱਗੇ ਕਿਹੜਾ ਮਿਲਦੀਆਂ ਨਹੀਂ। ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਸਿੰਘ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਜੀ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਹਾਂ। ਤਾਂ ਕੀ ਹੈ, ਅਸੀਂ ਤਾਂ ਖੁਸ਼ ਹੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ। ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ, ਕੋਈ ਕਰਿਆ ਤਾਂ ਦੀਂਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ? ਗਈਆਂ ਵਿੱਚ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਰਤੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ, ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ। ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ। ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ। ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ, ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ, ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ। ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ ਆਪ, ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ। ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਹੀ ਬਦਲ ਗਏ। ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ, ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ ਸੀ, ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ। ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ। ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼, ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ, ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ?
ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈਵੀਂ ਬੁੱਟੇ ਲੁੱਟਿਆ ਉਧਰਲੇ ਬੰਦੇ, ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੰਡੀਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ। ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ 'ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ 'ਤੇ। ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫ੍ਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ, ਜੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ, ਕਿਸੇ ਵੀ ਗਰੁੱਪ ਦਾ ਬੰਦਾ ਨਾ, ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੇ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ।
ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ ਕੁੱਲ ਗੰਦ ਕੱਢਦਾ ਉਹਨੇ ਕੁੱਲ ਬੀਹੀ ਚੋਂ ਕੁੱਲ ਰਾਹ ਚੋਂ ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਹੀ ਨਹੀਂ ਲੱਗਿਆ ਬਸ ਨਸ਼ਾ ਕਿੰਨਾ ਕੁ ਨਸ਼ਾ ਤਾਂ ਜਾਂਦੇ ਹੀ ਨਹੀਂ ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ ਕਿੱਥੋਂ ਲਿਆਵੇ ਜੇ ਕਿ ਨਹੀਂ ਮੁੰਡੇ ਮਰ ਰਹੇ ਨੇ ਸਾਡੇ ਨਾਲ ਸਾਈਡਾਂ ਨਹੀਂ ਹੈ ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ ਪਰ ਹੈ ਨਹੀਂ ਸਾਡੇ ਨਾਲ ਸਾਈ ਨਹੀਂ ਇਹਨਾਂ ਜੀ ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ ਹੋਇਆ ਜੀ ਬਦਲਾਅ ਤਾਂ ਕੀ ਬਦਲਾਅ ਦੇਖਿਆ ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਦੀਆਂ ਹੁੰਦੀਆਂ ਡੋਡੀ ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ ਜੇ ਨਿੰਦੂ ਵੋਟ ਫੇਰ ਹੀ ਪਊਗੀ ਨਹੀਂ ਵੋਟ ਕਿੱਥੋਂ ਪਊਗੀ ਹਾਂ ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ ਸਾਲ ਹੋ ਗਿਆ ਪੂਰਾ ਬਿੱਲ ਮਾਫ 2 ਸਾਲ ਹੋ ਗਏ ਬਿੱਲ ਨਹੀਂ ਆਇਆ ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਜੇ ਉੱਤੇ ਮਚਾ ਦੇਣੇ ਉਹਦਾ ਆਉਣਾ ਦਾ ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ ਨਹੀਂ ਜੀ ਚੰਨੀ ਨੇ ਕਿਤਾ 3 ਰੁਪਏ ਯੂਨਿਟ ਰੇਟ ਘਟਾਇਆ ਚੰਨੀ ਨੇ ਮਾਫ ਨਹੀਂ ਕੀਤੀ ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ ਉਹ ਪਏਗੀ ਜੀ ਸਭ ਨੂੰ ਪਏਗੀ ਸਭ ਨੂੰ ਫ੍ਰੀ ਚਾਹੀਦਾ ਹਾਂ ਫ੍ਰੀ ਪਏਗੀ ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ ਬੱਸ ਆਉਂਦੀ ਨਹੀਂ ਇੱਕ ਟਾਈਮ ਆਉਂਦੀ ਬਦਲਾਅ ਕੀ ਹੋਇਆ ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ 8 ਵਜੇ ਆਉਂਦੀ ਹੈ ਇੱਕ ਰੋਡਵੇਜ ਬੱਸ ਤੇ ਇੱਕ ਟਾਈਮ ਆਉਂਦੀ ਆ ਫਿਰ ਬਦਲਾਅ ਕੀ ਹੋਇਆ ਉਹੀ ਤਾਂ ਗੱਲ ਆ ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਚ ਕੀਤੀ ਆ ਤੇ ਨੌਕਰੀਆਂ ਕੁਛ 50,000 ਰੁਪਏ ਦਿੱਤੀ ਆ ਨੌਕਰੀ 50,000 ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ ਕਿਹੜੀ ਨੌਕਰੀ 'ਚ ਗਏ ਨੇ ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ ਮੈਨੂੰ ਇਹ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ ਟਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ ਸੈਕੰਡਰੀ ਸਕੂਲ ਹੈਗਾ ਹਾਂ 12ਵੀਂ ਦੀ ਬੋਰਡ ਬਣਿਆ ਹੋਇਆ ਹਾਂ ਸਾਰਾ ਪੇਪਰ ਇੱਥੇ ਹੁੰਦੇ ਨਾ ਪੇਪਰ ਤਾਂ ਹੁੰਦੇ ਜੀ ਹੈ ਪੇਪਰ ਤਾਂ ਹੁੰਦੇ ਆ ਸਾਰੇ ਸਾਡੇ ਟੀਚਰ ਪੂਰੇ ਆ ਪੂਰਾ ਮੁਹੱਲਾ ਕਲੀਨਿਕ ਹੈ ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ ਉਦੋਂ ਬਣਾਇਆ ਪਿਆ ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ ਨਹੀਂ ਬਣਾਈ ਹੈ ਜੀ ਕਮਰਾ ਨਾਲ ਪਾਇਆ ਵੀ ਇੱਕ ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ ਨਸ਼ਾ ਕਿੰਨਾ ਕਾ ਪਿੰਡ 'ਚ ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ ਆਪਾਂ ਕਿਤੇ ਆਪਾਂ ਕਰਦੇ ਨਹੀਂ ਆਪਾਂ ਨੂੰ ਪਤਾ ਨਹੀਂ ਲੁੱਟ ਖੋਹ ਕਿੰਨੀ ਕੁ ਹੁੰਦੀ ਹੈ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ ਤਾਰਾਂ ਲੈ ਜਾਂਦੇ ਜੀ ਟਿੱਬਿਆਂ ਦੇ ਲੈ ਕੇ ਤਾਰਾਂ ਲੈ ਜਾਂਦੇ ਜੀ ਕਿਸੇ ਦਾ ਟਰਾਂਸਫਾਰਮਰ ਲੈ ਗਏ ਕਿਸੇ ਦੇ ਤਾਰਾਂ ਲੈ ਗਏ ਇਹ ਹੁੰਦੀ ਜੀ ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ ਹੁਣ ਵੀ ਹੋ ਰਿਹਾ ਪਹਿਲਾਂ ਵੀ ਹੁੰਦਾ ਸੀ ਜੀ ਹੁਣ ਵੀ ਹੁੰਦਾ ਫਿਰ ਬਦਲਾਅ ਕਿੱਥੇ ਹੋਇਆ ਬਦਲਾਅ ਤਾਂ ਬਸ ਇਹ 2 ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜੇ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰਦੇ ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ ਮਿਲੀ ਆ ਜੀ ਪਿੱਛੇ ਮਿਲੀ ਆ ਤੁਹਾਡੇ ਪਿੰਡ 'ਚ ਮਿਲੀ ਆ ਜੀ ਮਿਲੀ ਆ ਮੈਂ ਬਣਦੇ ਦੇਖ ਕੇ ਆਈ ਇਹ ਨਹੀਂ ਪਤਾ ਕੋਈ ਕਾਰਡ ਕੱਟਿਆ ਨਾ ਕੱਟਿਆ ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ ਮਿਲਦੀ ਦੇਖ ਕੇ ਆ ਮੈਂ 1000 ਰੁਪਇਆ ਮਿਲ ਗਿਆ ਬੁੜੀਆਂ ਨੂੰ ਨਾ ਜੀ ਮਿਲਿਆ ਨਹੀਂ ਮਿਲਿਆ ਨਹੀਂ ਲਾਂਬਾ ਹੈ ਸਰਕਾਰ ਸਿਰ ਲਾਂਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ ਹਾਂ ਜਦੋਂ ਕਰ ਦੂ ਉਦੋਂ ਲਾਂਬਾ ਲੈ ਜੂ ਹਾਂ ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਹੋਈ ਜਾਂਦੇ ਜੀ ਕੰਮ ਤਾਂ ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ ਕੰਮ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ ਇਹ ਝਾੜੂ ਵਾਲਾ ਬਣੀ ਉਹਦੀ ਨੀਂਹ ਰੱਖ ਕੇ ਗਿਆ ਸੀ ਉਹ ਬਣ ਗਈ ਤਿਆਰ ਹੋ ਗਈ ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ ਆਹ ਵੀ ਹੋ ਜੇ ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ
ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਨੇ ਦੱਸੀ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਉਹ। ਕਿਹੜੀ ਸਰਕਾਰ ਵੇਲੇ ਦਾ ਉਹ? ਉਹਦਾ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ। ਹਾਂਜੀ ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਂ ਸੀ ਹਨੀਫ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ 2 ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ। ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ? ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਹਾਂ ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨੇ ਕਹਿੰਦਾ ਕਾਲੀਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਏਡੀ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ। ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋ, 5 ਸਾਲ ਦਾ ਪਲਾਨ ਹੁੰਦਾ ਵੀ। ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਨੂੰ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਇਹ ਤੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਇਹ ਤਾਂ ਭੁੱਖੇ ਮਰ ਲਾਤੇ ਲੋਕ ਤਾਂ। ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਜਿਹੜੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਤਾਂ ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਫੜਾ ਕੇ ਜਾਵਾਂਗੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਾ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨੇ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਜਿਵੇਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ, ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ। ਪੈੜੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਚੋਂ ਜੀ, ਗਈਆਂ ਹੀ ਆ ਜੱਟਾਂ ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ
ਗੱਪ ਮਾਰਦੀ ਆ ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ? ਦੇਖੋ ਜੀ ਗਰੰਟੀਆਂ ਤਾਂ ਲੋਕ ਐਂ ਕਹਿੰਦੇ ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ ਬਜ਼ੁਰਗ ਬੈਠੇ ਨੇ ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ, ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਤਾਂ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਹਾਂ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ ਸਹੁਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ-ਅੱਡੀ ਆਪੋ ਆਪਣੇ ਤਰੀਕੇ ਹੈ ਜੀ, ਕੋਈ ਕੰਮੇ ਵਰਤਦੀ ਹੈ, ਕੋਈ ਕਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀਗੇ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ, ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦਾ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਹੀ ਹੁੰਦਾ ਜੀ। ਹੁਣ ਆਪਾਂ ਨਾ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਛ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਲੀਅਰ ਆਊਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ, ਫਿਰ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ।
ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ-ਬਾਰ ਵੇਚ ਦਿੰਦੇ ਸੀਗੇ ਜੀ। ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ। ਮੁਹੱਲਾ ਕਲੀਨਿਕ ਚੱਲੇ ਸੀ, ਮੁਹੱਲਾ ਕਲੀਨਿਕ ਨਹੀਂ ਬਹੁਤ ਵਧੀਆ ਦਵਾਈ ਮਿਲਦੀ ਹੈ, ਮੈਂ ਲੈ ਕੇ ਆਉਣਾ। ਜਦੋਂ ਮੈਂ ਕਿ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ। ਹੈ ਨਹੀਂਗਾ? ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ? ਹਾਂ ਜੀ ਪੁਰਾਣੀ ਹੋਈ ਜੀ। ਬਲਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਪੂਰਾ, ਤੁਸੀਂ ਜਾ ਕੇ ਦੇਖ ਕੇ ਵੀ ਆਓ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤਾਂ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦੇ ਨੂੰ ਮਿਲ ਗਈ ਜੀ। 3,000? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੀ ਹੋਈ, ਕਿਤੇ ਆਪਣਾ ਫਾਇਰ ਰੇਡਰ ਮਿਲੀ ਹੈ, ਮੁੰਡਾ ਫੌਜੀ ਆ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡਾ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਦੇ। ਹਾਂਜੀ ਹਾਂਜੀ। ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੇ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਲੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ, 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ, ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ? ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਆਏ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਸਿੰਘ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਹਾਂ। ਹੈ ਅਸੀਂ ਤਾਂ ਖੁਸ਼ ਹੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਕਿਹੜੇ ਹੋਏ ਆ ਜੀ? ਕੰਮ ਤਾਂ ਆ ਰਿਹਾ ਉਹੀ ਪੁਰਾਣੀਆਂ ਵੀ ਨਹੀਂ ਖੜੀਆਂ, ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖਾ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ? ਗਈਆਂ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ? ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕੱਲ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਦੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੈਰ ਨੇ।
ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ, ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਫਿਰ ਲੱਗਦੀ ਹੈ, ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ, ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ ਆਪ ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ, ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ, ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜਾਣ ਫੇਰ ਹੀ ਦਿੰਦੇ ਆ, ਜਦੋਂ ਪੰਚਾਇਤ ਹੀ ਨਹੀਂ ਸੀ, ਸਾਡੇ ਸਰਪੰਚ ਹੀ ਨਹੀਂ ਸੀ ਚੱਜ ਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ, ਬਸ ਉਦੋਂ ਪੁੱਛ ਚੱਕੀ ਹੁੰਦੀ ਹੈ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ, ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਆ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ? ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ, ਇਤਕੀ ਮਾਨ ਨੂੰ ਪਾਈ ਹੈ ਕਿਹੜਾ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈ ਵੀ ਲੁੱਟਿਆ, ਉਧਰਲੇ ਬੰਦੇ ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੜੀਹਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਐਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ, ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ, ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ, ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫਿਰ ਹੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ, ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ, ਹੋਰ ਤਾਂ ਕੀ ਦੇਖਣਾ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ, ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਕਿਸੇ ਵੀ ਗਰੁੱਪ ਦਾ ਬੰਦਾ ਨਾ, ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਕਾਲੇ ਆ ਗਏ, ਕਾਲਿਆਂ ਨੇ ਸਾਨੂੰ ਛਿੱਲਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ।
ਕੀ ਕੰਮਕਾਰ ਕੀ ਕਰਦੇ ਹੋ? ਵਿਹਲਾ ਰਹਿਣਾ 24 ਘੰਟੇ ਗੱਪ ਮਾਰਦਾ ਵਿਹਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਜੀ ਨਸ਼ਾ ਤਾਂ ਜਾਂਦੇ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ ਸਾਡੇ ਨਾਲ ਸਾਈਡਾਂ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਇਹਨਾਂ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ। ਤਾਂ ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ ਡੋਡੀ, ਤਾਂ ਉਹਨਾਂ ਦਾ ਹੱਕ ਹੀ ਮੰਨਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ ਨੂੰ। 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਆ। ਜੇ ਉੱਤੇ ਮਚਾ ਦਿੰਦੇ ਉਹਦਾ ਆਉਣਾ ਦਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਏ, ਚੰਨੀ ਨੇ ਮਾਫ ਨਹੀਂ ਕੀਤੇ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ? ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ? ਹਾਂ ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਰੁਪਏ ਦਿੱਤੀ ਆ ਨੌਕਰੀ 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ। ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ ਸਾਰਾ ਪੇਪਰ ਇੱਥੇ ਹੁੰਦੇ? ਨਾ ਪੇਪਰ ਤਾਂ ਹੁੰਦੇ ਜੀ। ਹੈ ਪੇਪਰ ਤਾਂ ਹੁੰਦੇ ਆ ਸਾਰੇ। ਸਾਡੇ ਟੀਚਰ ਪੂਰੇ ਆ। ਹੋਰ ਪੂਰਾ ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਹੋਇਆ ਜੀ। ਨਸ਼ਾ ਕਿੰਨਾ ਕੁ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ।
ਬੰਦੇ ਜਾਂਦੇ ਨੇ, ਵਿੱਚੋਂ 10-20 ਬੰਦੇ ਜਾਂਦੇ ਹੀ ਹੋਣਗੇ। ਆਪਾਂ ਕਿਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ ਇਸ ਲੁੱਟ ਖੋਹ ਕਿੰਨੀ ਕੁ ਹੁੰਦੀ ਆ? ਲੋਟ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਵਿੱਚ ਤਾਰਾਂ ਲੈ ਜਾਂਦੇ ਜੀ। ਉਹ ਕਿਸੇ ਦਾ ਟਰਾਂਸਫਾਰਮ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੀ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ ਦੋ ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਾਂ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰਦੇ, ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਦੇ ਜਵਾਬ ਦੇ ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਆਪ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਕੋਈ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ, ਮਿਲਿਆ ਨਹੀਂ। ਮਿਲਿਆ ਨਹੀਂ? ਲਾਂਭਾ ਹੈ ਸਰਕਾਰ ਸਿਰ? ਲਾਂਭਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲਾਂਭਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ, ਇਹ ਝਾੜੂ ਵਾਲਾ ਬਣੀ, ਉਹਦੀ ਨੀਂਹ ਰੱਖ ਕੇ ਗਿਆ ਸੀ, ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ, ਆਹ ਵੀ ਹੋ ਜੇ ਆਹ ਵੀ ਹੋ ਜੇ। ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਨਹੀਂ ਦੱਸੀ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ? ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ? ਹਾਂਜੀ ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਂ ਸੀ ਹਦੀਸ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ ਦੋ ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ, ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਇੱਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ, ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਹਾਂ, ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਐਡਾ ਵੱਡਾ ਪਿੰਡ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਐਡੀਆਂ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਨੂੰ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਇਹ ਤਾਂ ਭੁੱਖੇ ਮਰ ਲਾਤੇ ਲੋਕ ਤਾਂ, ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਘਰੇ ਆਈ ਨਹੀਂ। ਹਾਂ। ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ ਤਾਂ? ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਘਰ ਫੜਾ ਕੇ ਜਾਵੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਾ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ
ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਜਿਵੇਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੇ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਨਾ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ, ਹੁਣ ਨਹੀਂ ਪਾਉਣੀ। ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ, ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈੜੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਚੋਂ ਜੀ। ਗਈਆਂ ਹੀ ਆ ਜੱਟਾਂ, ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ। ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਤਾਂ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਹਾਂ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ, ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ। ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ ਅੱਡੀ ਆਪੋ ਆਪਣੇ ਤਰੀਕੇ ਹੈ ਜੀ। ਕੋਈ ਕੰਮੇ ਵਰਤਦੀ ਹੈ, ਕੋਈ ਕਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ, ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲਈ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ।
ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦਾ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਦੋਂ ਹੀ ਹੁੰਦਾ ਜੀ। ਹੁਣ ਆਪਾਂ ਨਾ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਛ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਲੀਅਰ ਆਊਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਆ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਉਹਨੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਤੁਹਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ ਵੇਚ ਦਿੰਦੇ ਸੀਗੇ ਜੀ, ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ। ਮੁਹੱਲਾ ਕਲੀਨਿਕ ਨਹੀਂ, ਬਹੁਤ ਵਧੀਆ ਦਵਾਈ ਮਿਲਦੀ ਹੈ। ਮੈਂ ਲੈ ਕੇ ਆਉਣਾ, ਜਦੋਂ ਮੈਂ ਕਿ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ, ਹੈ ਨਹੀਂਗਾ। ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ? ਹਾਂ ਪੁਰਾਣੀ ਹੋਈ ਜੀ। ਬਲਕਿ ਜੀ ਹੁਣ ਉੱਥੇ ਕਹਿਣ ਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਪੂਰਾ, ਜਾ ਕੇ ਦੇਖ ਕੇ ਵੀ ਆਉ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿਣ ਦਾ ਮਤਲਬ ਬਹੁਤ ਸਹੂਲਤਾਂ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦਿਆਂ ਨੂੰ ਮਿਲ ਗਈ ਜੀ। 3000? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੀ ਹੋਈ। ਕਿਤੇ ਆਪਣਾ ਫਾਇਰ ਰੇਟ ਮਿਲੀ, ਮੁੰਡਾ ਫੌਜੀ ਆਈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡਾ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਨੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੇ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲਿਆਂ ਨੂੰ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਲੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ, 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ? ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਹੈ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ? ਤੁਸੀਂ ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ?
ਅਸੀਂ ਤਾਂ ਖੁਸ਼ੀ ਆ ਦਾਦਾ ਕੀ ਹੈ ਹੈ ਅਸੀਂ ਤਾਂ ਖੁਸ਼ੀ ਆ ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ ਕੰਮ ਤਾਂ ਆ ਰਿਹਾ ਉਹੀ ਪੁਰਾਣੀਆਂ ਵੀ ਨਹੀਂ ਖੜੀਆਂ ਕੋਈ ਕਰਿਆ ਤਾਂ ਦਿੰਦਾ ਨਹੀਂ ਨਾਲੇ ਕਹਿੰਦੇ ਖੁਸ਼ ਆ। ਕਰਿਆ ਤਾਂ ਹੈ ਨਹੀਂ ਕੁਛ ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ ਇੱਕ ਬਜਰੀ ਦੀ ਹੋਰ ਤਾਂ ਕੀ ਦੇਖਣਾ ਵੀਆਂ ਵਿੱਚ ਆ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ ਉਹ ਲੱਗੀਆਂ ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ ਉਹ ਉਵੇਂ ਹੀ ਚੱਲੀ ਜਾਂਦਾ ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ? ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ ਛਾਲਾ ਮਾਰ ਗਾਹਾਂ ਨੂੰ ਬਿਠਾ ਇਹਨਾਂ ਨੂੰ ਮੂਰਤੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ? ਬੂਥ ਤੇ ਅਕਾਲੀ ਦਲ ਦੇ ਤੇ ਬੈਠੇ ਲਾਇਆ ਆਪ ਚਾਹ ਪਾਣੀ ਵੀ ਪਿਆਇਆ ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ ਸਾਡੇ ਸਰਪੰਚ ਹੀ ਨਹੀਂ ਸੀ ਚੱਜ ਦਾ ਨਾ ਕਿਸੇ ਦੇ ਰੌਲੇ 'ਚ ਨਾ ਥਾਣੇ 'ਚ ਨਾ ਕਿਤੇ ਹੋਰ ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਆ ਤਪੇ ਨੂੰ ਜਾਓਗੇ ਸੜਕ ਦੇਖ ਲਓ ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ? ਹਾਂ ਜੀ ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕਿਹੜਾ ਪਿੱਛੇ ਨਹੀਂ ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ ਪੰਜਾਬ ਬਚਾਉਂਦੇ ਫਿਰਦੇ ਆ। ਕਈ ਵੀ ਲੁੱਟਿਆ ਉਧਰਲੇ ਬੰਦੇ ਉਹ ਪਾਰਟੀ ਝਾੜੂ ਵਾਲਿਆਂ ਦੀ ਹੈ ਨਵੀਂ ਬੜੀਹਰ ਹੈ ਜਿਹੜੀ ਉਹ ਕਹਿੰਦੇ ਆ ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਐਸੀ ਖੁੱਲ੍ਹ ਦਿੱਤੀ ਅਗਲਾ ਆਪਦਾ ਖਰਚਾ ਕਰਿਆ ਮੋਟਰ ਲਾਤੀ ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ ਰੇਤਾ ਚੱਕਣ ਦੇ ਸਾਧਨ ਸੀ ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ ਰੇਤਾ ਚੱਕਿਆ ਗਿਆ ਵਾਹਣ ਬਣ ਕੇ ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ ਉਹ ਪਾਣੀ ਇਹਨਾਂ ਨੇ ਫਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ?
ਇਹਨਾਂ ਨੂੰ ਦੇਖ ਕੇ ਵੀ ਹੁਣ ਕਿ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨਹੀਂ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਨਾ ਕਾਂਗਰਸ ਨੇ ਕਹਿੰਦਾ ਕਾਲੀਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ। ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਜੀ, ਨਸ਼ਾ ਤਾਂ ਜਾਂਦੇ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾਂ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਇਹਨਾਂ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ। ਤਾਂ ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ, ਡੋਡੀ ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ, ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਦੂਜਾ ਕਹੀ ਆਏ ਆ। ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ। 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਆ। ਜੇ ਉੱਤੇ ਮਚਾ ਦੇਣੇ ਉਹਦਾ ਆਉਣ ਵਾਲਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ। ਚੰਨੀ ਨੇ ਮਾਫ ਨਹੀਂ ਕੀਤਾ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਫ੍ਰੀ? ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ। ਹਾਂ, ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ।
ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ। ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਵੀ ਜਿਹੜੇ ਮਾਫੀ ਮੁਫੀ ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਰੁਪਏ ਦਿੱਤੀ ਆ ਨੌਕਰੀ 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ ਸਾਰਾ ਪੇਪਰ ਇੱਥੇ ਹੁੰਦੇ? ਨਾ ਪੇਪਰ ਤਪੇ ਹੁੰਦੇ ਜੀ। ਹੈ ਪੇਪਰ ਤਪੇ ਹੁੰਦੇ ਆ ਸਾਰੇ, ਸਾਡੇ ਟੀਚਰ ਪੂਰੇ ਆ। ਹੋਰ ਪੂਰਾ ਮੁਹੱਲਾ ਕਲੀਨਿਕ ਹੈ? ਹੈ ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ। ਨਸ਼ਾ ਕਿੰਨਾ ਕਾ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ। ਆਪਾਂ ਕਿਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ। ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਲੋਕ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਤਾਰਾਂ ਲੈ ਜਾਂਦੇ ਜੀ। ਕਿਸੇ ਦਾ ਟਰਾਂਸਫਾਰਮਰ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੀ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ ਦੋ ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਾਂ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਆਫ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਆਫ ਕਰੇ ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਜਾਂਦੇ। ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਆਪ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ ਮਿਲਿਆ ਨਹੀਂ। ਮਿਲਿਆ ਨਹੀਂ? ਲਾਂਭਾ ਹੈ ਸਰਕਾਰ ਸਿਰ? ਲਾਂਭਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ। ਹਾਂ ਜਦੋਂ ਕਰ ਦੂ ਉਦੋਂ ਲਾਂਭਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋਈ ਜਾਂਦੇ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ। ਇਹ ਝਾੜੂ ਵਾਲਾ ਬਣੀ। ਉਹਦੀ ਨੀਂਹ ਰੱਖ ਕੇ ਗਿਆ ਸੀ, ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ। ਆਹ ਵੀ ਹੋ ਜੇ, ਆਹ ਵੀ ਹੋ ਜੇ। ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ? ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ? ਹਾਂਜੀ ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਨੀਫ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ ਦੋ ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ। ਮੈਂ ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਇੱਥੋਂ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਨਾ। ਹਾਂ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ। ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ ਕਾਲੀਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ। ਕੁੜੀਆਂ ਦਾ ਹਸਪਤਾਲ ਐਡਾ ਵੱਡਾ ਪਿੰਡ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਐਡੀਆਂ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ। ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋ, 5 ਸਾਲ ਦਾ ਪਲਾਨ ਹੁੰਦਾ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਦੇ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਇਸ ਤੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੇ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ ਇੱਥੋਂ? ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਘਰ ਫੜਾ ਕੇ ਜਾਵਾਂਗੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਾ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨੇ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਜਿਵੇਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਹਾਂ, ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅੱਛਾ, ਅਸੀਂ ਕਿਹਨੂੰ ਸੱਚ ਕਹੀਏ? ਹਾਂ, ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਹਾਂ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਹਾਂ, ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੇ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਨਹੀਂ ਪਾਈ, ਪਰਮਾਤਮਾ ਨੂੰ ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ, ਹੁਣ ਨਹੀਂ ਪਾਉਣੀ। ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ। ਪੈੜੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਹੀ ਆ ਜੱਟਾਂ ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ ਬਜ਼ੁਰਗ ਬੈਠੇ ਨੇ, ਪਿਲਸਣਾ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ। ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਤਾਂ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਹਾਂ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ ਸਹੁਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ ਅੱਡੀ ਆਪੋ ਆਪਣੇ ਤਰੀਕੇ ਹੈ ਜੀ। ਜੇ ਕੋਈ ਕੰਮੇ ਵਰਤਦੀ ਹੈ, ਕੋਈ ਕਮੇ ਵਰਤਦੀ ਹੈ।
ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ। ਉਹ ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲਈ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਉਹ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦੀ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਦੋਂ ਹੀ ਹੁੰਦਾ ਜੀ। ਹੁਣ ਆਪਾਂ ਨਾ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਛ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਲੀਅਰ ਆਊਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਆ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਕਿ ਗੋਡੇ ਫਰੀ ਪੈਂਦੇ ਸੀ। ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਫਿਰ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ-ਬਾਰ ਵੇਚ ਦਿੰਦੇ ਸੀਗੇ ਜੀ। ਹੁਣ ਆਪਾਂ ਨੂੰ ਦਵਾਈ ਬੂਟੀ ਮਿਲ ਤਾਂ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ। ਮੁਹੱਲਾ ਕਲੀਨਿਕ ਨਹੀਂ, ਬਹੁਤ ਵਧੀਆ ਦਵਾਈ ਮਿਲਦੀ ਹੈ। ਮੈਂ ਲੈ ਕੇ ਆਉਣਾ, ਜਦੋਂ ਮੈਂ ਕਿ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ, ਹੈ ਨਹੀਂਗਾ। ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ? ਹਾਂ ਪੁਰਾਣੀ ਹੋਈ ਜੀ। ਮਤਲਬ ਕਿ ਹੁਣ ਉੱਥੇ ਕਹਿਣ ਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਪੂਰਾ, ਜਾ ਕੇ ਦੇਖ ਕੇ ਵੀ ਆਉ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿਣ ਦਾ ਮਤਲਬ ਬਹੁਤ ਸਹੂਲਤਾਂ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦਿਆਂ ਨੂੰ ਮਿਲ ਗਈ ਜੀ। 3,000? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੋਈ। ਕਿਤੇ ਆਪਣਾ ਫਾਇਰ ਰੇਟ ਮਿਲੀ, ਮੁੰਡਾ ਫੌਜੀ ਆ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡਾ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੇ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ। ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲਿਆਂ ਨੂੰ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਲੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ।
ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ ਤੇ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦੇ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀਆਂ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਹੈ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਹਾਂ। ਤਾਂ ਕੀ ਹੈ, ਅਸੀਂ ਤਾਂ ਖੁਸ਼ ਹੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਕਿਹੜੇ ਹੋਏ ਆ ਜੀ? ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ, ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ। ਗਈਆਂ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕੱਲ ਤੇ ਟਾਰਾ ਮਾਰ ਰਹੀ ਆ। ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਦ ਦੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ, ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ। ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ। ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ। ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ, ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ, ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ। ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ, ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ। ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ। ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ, ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ ਸੀ, ਸਾਡੇ ਸਰਪੰਚ ਹੀ ਨਹੀਂ ਸੀ ਚੱਜ ਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ। ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ। ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਆ ਤਪੇ ਨੂੰ ਜਾਓਗੇ, ਸੜਕ ਦੇਖ ਲਓ, ਐਡੇ ਐਡੇ ਖੱਡੇ, ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ ਹੋ?
ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈ ਵੀ ਲੁੱਟਿਆ ਉਧਰਲੇ ਬੰਦੇ, ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੰਡੀਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ, ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ। ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ। ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਗਏ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨਹੀਂ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ, ਕਿਸੇ ਵੀ ਗਰੁੱਪ ਦਾ ਬੰਦਾ, ਨਾ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾ ਹੈ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ।
ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ ਕੁੱਲ ਗੰਦ ਕੱਢਦਾ ਉਹਨੇ ਕੁੱਲ ਬੀਹੀ ਚੋਂ ਕੁੱਲ ਰਾਹ ਚੋਂ ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਹੀ ਨਹੀਂ ਲੱਗਿਆ ਬਸ ਨਸ਼ਾ ਕਿੰਨਾ ਕੁ ਨਸ਼ਾ ਤਾਂ ਜਾਂਦੇ ਹੀ ਨਹੀਂ ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ ਕਿੱਥੋਂ ਲਿਆਵੇ ਜੇ ਕਿ ਨਹੀਂ ਮੁੰਡੇ ਮਰ ਰਹੇ ਨੇ ਸਾਡੇ ਨਾਲ ਸਾਈਡਾਂ ਨਹੀਂ ਹੈ ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ ਪਰ ਹੈ ਨਹੀਂ ਸਾਡੇ ਨਾਲ ਸਾਈ ਨਹੀਂ ਇਹਨਾਂ ਜੀ ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ ਹੋਇਆ ਜੀ ਬਦਲਾਅ ਤਾਂ ਕੀ ਬਦਲਾਅ ਦੇਖਿਆ ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ ਡੋਡੀ ਤਾਂ ਉਹਨਾਂ ਦਾ ਹੱਕ ਹੀ ਮੰਨਦਾ ਨਿੰਦਣ ਦਾ ਜੇ ਨਿੰਦੂ ਵੋਟ ਫੇਰ ਹੀ ਪਊਗੀ ਨਹੀਂ ਵੋਟ ਕਿੱਥੋਂ ਪਊਗੀ ਹਾਂ ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਦੂਜਾ ਕਹੀ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ ਸਾਲ ਹੋ ਗਿਆ ਪੂਰਾ ਬਿੱਲ ਮਾਫ 2 ਸਾਲ ਹੋ ਗਏ ਬਿੱਲ ਨਹੀਂ ਆਇਆ ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਜੇ ਉੱਤੇ ਮਚਾ ਦੇਣੇ ਉਹਦਾ ਆਉਣ ਵਾਲਾ ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ ਨਹੀਂ ਜੀ ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ ਚੰਨੀ ਨੇ ਮਾਫ ਨਹੀਂ ਕੀਤੇ ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ ਉਹ ਪਏਗੀ ਜੀ ਸਭ ਨੂੰ ਪਏਗੀ ਸਭ ਨੂੰ ਫ੍ਰੀ ਚਾਹੀਦਾ ਹਾਂ ਫ੍ਰੀ ਪਏਗੀ ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ ਬੱਸ ਆਉਂਦੀ ਨਹੀਂ ਇੱਕ ਟਾਈਮ ਆਉਂਦੀ ਬਦਲਾਅ ਕੀ ਹੋਇਆ ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ 8 ਵਜੇ ਆਉਂਦੀ ਹੈ ਇੱਕ ਰੋਡਵੇਜ ਬੱਸ ਤੇ ਇੱਕ ਟਾਈਮ ਆਉਂਦੀ ਆ ਫਿਰ ਬਦਲਾਅ ਕੀ ਹੋਇਆ ਉਹੀ ਤਾਂ ਗੱਲ ਆ ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਚ ਕੀਤੀ ਆ ਤੇ ਨੌਕਰੀਆਂ ਕੁਛ 50,000 ਰੁਪਏ ਦਿੱਤੀ ਆ ਨੌਕਰੀ 50,000 ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ ਕਿਹੜੀ ਨੌਕਰੀ 'ਚ ਗਏ ਨੇ ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ ਮੈਨੂੰ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ ਟਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ ਸੈਕੰਡਰੀ ਸਕੂਲ ਹੈਗਾ ਹਾਂ 12ਵੀਂ ਦੀ ਬੋਰਡ ਬਣਿਆ ਹੋਇਆ ਹਾਂ ਸਾਰਾ ਪੇਪਰ ਇੱਥੇ ਹੁੰਦੇ ਨਾ ਪੇਪਰ ਤਵੇ ਹੁੰਦੇ ਜੀ ਹੈ ਪੇਪਰ ਤਵੇ ਹੁੰਦੇ ਆ ਸਾਰੇ ਸਾਡੇ ਟੀਚਰ ਪੂਰੇ ਆ ਪੂਰਾ ਮੁਹੱਲਾ ਕਲੀਨਿਕ ਹੈ ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ ਉਦੋਂ ਬਣਾਇਆ ਪਿਆ ਬਿਲਡਿੰਗ ਨਵੀਂ ਬਣਾਈ ਆ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ ਨਹੀਂ ਬਣਾਈ ਹੈ ਜੀ ਕਮਰਾ ਨਾਲ ਪਾਇਆ ਵੀ ਇੱਕ ਸਾਡੇ ਪੁਰਾਣੇ ਹਸਪਤਾਲ 'ਚ ਬਣਿਆ ਜੀ ਨਸ਼ਾ ਕਿੰਨਾ ਕਾ ਪਿੰਡ 'ਚ ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ ਆਪਾਂ ਕਿਤੇ ਆਪਾਂ ਕਰਦੇ ਨਹੀਂ ਆਪਾਂ ਨੂੰ ਪਤਾ ਨਹੀਂ ਲੁੱਟ ਖੋਹ ਕਿੰਨੀ ਕੁ ਹੁੰਦੀ ਆ ਲੋਕ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ ਤਾਰਾਂ ਲੈ ਜਾਂਦੇ ਜੀ ਟਿੱਬਿਆਂ ਦੇ ਪਿੰਡ ਤਾਰਾਂ ਲੈ ਜਾਂਦੇ ਜੀ ਕਿਸੇ ਦਾ ਟਰਾਂਸਫਾਰਮਰ ਲੈ ਗਏ ਕਿਸੇ ਦੇ ਤਾਰਾਂ ਲੈ ਗਏ ਇਹ ਹੁੰਦੀ ਜੀ ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ ਹੁਣ ਵੀ ਹੋ ਰਿਹਾ ਪਹਿਲਾਂ ਵੀ ਹੁੰਦਾ ਸੀ ਜੀ ਹੁਣ ਵੀ ਹੁੰਦਾ ਫਿਰ ਬਦਲਾਅ ਕਿੱਥੇ ਹੋਇਆ ਬਦਲਾਅ ਤਾਂ ਬਸ ਇਹ 2 ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜੇ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰਦੇ ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਆਉਂਦੇ ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ ਮਿਲੀ ਆ ਜੀ ਪਿੱਛੇ ਮਿਲੀ ਆ ਤੁਹਾਡੇ ਪਿੰਡ 'ਚ ਮਿਲੀ ਆ ਮਿਲੀ ਆ ਮੈਂ ਆਪ ਬਣਦੇ ਦੇਖ ਕੇ ਆਈ ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ ਮਿਲਦੀ ਦੇਖ ਕੇ ਆ ਮੈਂ 1000 ਰੁਪਇਆ ਮਿਲ ਗਿਆ ਬੁੜੀਆਂ ਨੂੰ ਨਾ ਜੀ ਮਿਲਿਆ ਨਹੀਂ ਲਾਂਭਾ ਹੈ ਸਰਕਾਰ ਸਿਰ ਲਾਂਭਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ ਹਾਂ ਜਦੋਂ ਕਰ ਦੂ ਉਦੋਂ ਲਾਂਭਾ ਲੈ ਜੂ ਹਾਂ ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਹੋ ਜਾਂਦੇ ਜੀ ਕੰਮ ਤਾਂ ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ ਇਹ ਝਾੜੂ ਵਾਲਾ ਬਣੀ ਉਹਦੀ ਨੀਂਹ ਰੱਖ ਕੇ ਗਿਆ ਸੀ ਉਹ ਬਣ ਗਈ ਤਿਆਰ ਹੋ ਗਈ ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ ਆਹ ਵੀ ਹੋ ਜੇ ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ
ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਨੇ ਦੱਸੀ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ? ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ। ਹਾਂਜੀ ਹਾਂਜੀ। ਕੀ ਨਾਮ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਂ ਸੀ ਹਦੀਸ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ 2 ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ। ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਨਾ, ਹਾਂ ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਐਡੀ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਵੀ। ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਦੇ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਇਸ ਤੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੇ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਤਾਂ ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਫੜਾ ਕੇ ਜਾਵੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਜਿਵੇਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ। ਨਾ ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ, ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ। ਪੈੜੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਜਾਂ ਜੱਟਾਂ ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ
ਗੱਪ ਮਾਰਦੀ ਆ ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ? ਦੇਖੋ ਜੀ ਗਰੰਟੀਆਂ ਤਾਂ ਲੋਕ ਐ ਕਹਿੰਦੇ ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ ਬਜ਼ੁਰਗ ਬੈਠੇ ਨੇ ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ, ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਤਾਂ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਆ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਆ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ ਸਹੁਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ। ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ ਅੱਡੀ ਆਪੋ ਆਪਣੇ ਤਰੀਕੇ ਹੈ ਜੀ। ਕੋਈ ਕੰਮੇ ਵਰਤਦੀ ਹੈ, ਕੋਈ ਕਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲਈ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦੀ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਹੀ ਹੁੰਦਾ ਜੀ। ਹੁਣ ਆਪਾਂ ਨਾ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਛ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਲੀਅਰ ਆਊਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੇ ਪੱਪੇ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜੀ ਗੋਡੇ ਫਰੀ ਪੈਂਦੇ ਸੀ। ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ ਸਾਡੇ ਘਰੇ ਫੋਨ ਕਰ ਦਿੰਦੇ ਜੀ, ਫਿਰ ਦਵਾਈ ਆਈ ਪਈ ਆ ਮੇਰੇ ਪਾਸ ਬੀਪੀ ਲੈਣਾ ਮੈਂ।
ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ ਬਾਰ ਵੇਚ ਦਿੰਦੇ ਸੀਗੇ ਜੀ। ਹੁਣ ਆਪਾਂ ਨੂੰ ਦਵਾਈ ਬੂਟੀ ਮਿਲ ਤਾਂ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ। ਮੁਹੱਲਾ ਕਲੀਨਿਕ ਚੱਲੇ ਸੀ, ਮੁਹੱਲਾ ਕਲੀਨਿਕ ਉਹਨੇ ਜੀ ਬਹੁਤ ਵਧੀਆ ਦਵਾਈ ਮਿਲਦੀ ਹੈ। ਮੈਂ ਲੈ ਕੇ ਆਉਣਾ, ਜਦੋਂ ਮੈਂ ਕਿ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ ਨਹੀਂ ਜੀ, ਮੈਂ ਲੱਗ ਨਹੀਂ ਹੈਗਾ ਜੀ। ਹੈ ਨਹੀਂਗਾ? ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ? ਹਾਂ ਜੀ ਪੁਰਾਣੀ ਹੋਈ ਜੀ। ਮਤਲਬ ਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਪੂਰਾ, ਤੁਸੀਂ ਜਾ ਕੇ ਦੇਖ ਕੇ ਵੀ ਆਓ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤਾਂ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦੇ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੀ ਹੋਈ, ਕਿਤੇ ਆਪਣਾ ਫਾਇਰ ਰੇਟ ਮਿਲੀ ਹੈ, ਮੁੰਡਾ ਫੌਜੀ ਹੈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, ਕੋਈ 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡਾ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਦੇ। ਹਾਂਜੀ ਹਾਂਜੀ। ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੀ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਵੀ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਲੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ, ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਹੈ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਹਾਂ। ਹੈ ਅਸੀਂ ਤਾਂ ਖੁਸ਼ ਹੀ ਹਾਂ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ, ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ, ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖਾ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਬਿਲਕੁਲ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ। ਗਈਆਂ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕੱਲ ਤੇ ਟਾਰਾ ਮਾਰ ਰਹੀ ਆ। ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ, ਛਾਲਾ ਮਾਰ ਗਾਹਾਂ ਨੂੰ ਬਿਠਾ ਇਹਨਾਂ ਨੂੰ ਮੂਦੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੈਰ ਨੇ।
ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ, ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ, ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ, ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ ਆਪ ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ, ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕਾਂ ਦੇ ਲੋਕ ਉੱਥੇ ਬਦਲ ਗਏ, ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ, ਜਦੋਂ ਪੰਚਾਇਤ ਹੀ ਨਹੀਂ ਸੀ, ਸਾਡੇ ਸਰਪੰਚ ਹੀ ਨਹੀਂ ਸੀ ਚੱਜ ਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ, ਬਸ ਉਦੋਂ ਪੁੱਛ ਚੱਕੀ ਹੁੰਦੀ ਹੈ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਆ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ ਹੋ? ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ, ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈ ਵੀ ਲੁੱਟਿਆ ਉਧਰਲੇ ਬੰਦੇ, ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੜੀਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਐਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ, ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ, ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ, ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਗਏ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ, ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ ਹਾਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨਹੀਂ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ, ਹੋਰ ਤਾਂ ਕੀ ਦੇਖਣਾ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ, ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ, ਕਿਸੇ ਦੀ ਗਰੁੱਪ ਦਾ ਬੰਦਾ, ਨਾ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਕਾਲੇ ਆ ਗਏ, ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ।
ਕੀ ਕੰਮਕਾਰ ਕੀ ਕਰਦੇ ਹੋ? ਵਿਹਲਾ ਰਹਿਣਾ 24 ਘੰਟੇ ਗੱਪ ਮਾਰਦਾ ਵਿਹਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੇ ਤਾਂ ਭੁੱਖੇ ਮਰ ਲਾਤੇ ਲੋਕ ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦਿਖਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਜੀ, ਨਸ਼ਾ ਤਾਂ ਜਾਂਦੇ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾਂ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਇਹਨਾਂ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ, ਡੋਡੀ ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ, ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ ਨੂੰ, 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਆ। ਜੇ ਉੱਤੇ ਮਚਾ ਦੇਣੇ ਉਹਦਾ ਆਉਣ ਵਾਲਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਏ ਚੰਨੀ ਨੇ, ਮਾਫ ਨਹੀਂ ਕੀਤੇ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ, ਫ੍ਰੀ ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ। ਹਾਂ, ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਦਿੱਤੀ ਆ ਨੌਕਰੀ 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ। ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ, ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ, 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ। ਸਾਰਾ ਪੇਪਰ ਇੱਥੇ ਹੁੰਦੇ? ਨਾ, ਪੇਪਰ ਤਾਂ ਹੁੰਦੇ ਜੀ। ਹੈ ਪੇਪਰ ਤਾਂ ਹੁੰਦੇ ਆ ਸਾਰੇ। ਸਾਡੇ ਟੀਚਰ ਪੂਰੇ ਆ। ਹੋਰ ਪੂਰਾ ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ, ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ, ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਬਣਿਆ ਜੀ। ਨਸ਼ਾ ਕਿੰਨਾ ਕੁ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ।
ਬੰਦੇ ਜਾਂਦੇ ਨੇ, ਵਿੱਚੋਂ 10-20 ਬੰਦੇ ਜਾਂਦੇ ਹੀ ਹੋਣਗੇ। ਆਪਾਂ ਕਿਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ ਇਸ ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਲੋਟ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਲੈ ਕੇ ਤਾਰਾਂ ਲੈ ਜਾਂਦੇ ਜੀ। ਕਿਤੇ ਕਿਸੇ ਦਾ ਟਰਾਂਸਫਾਰਮਰ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੇ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ 2 ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਿਸ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰਦੇ, ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਦੇ ਜਵਾਬ ਜਾਂਦੇ। ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਹੈ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ, ਮਿਲਿਆ ਨਹੀਂ। ਮਿਲਿਆ ਨਹੀਂ? ਲਾਂਭਾ ਹੈ ਸਰਕਾਰ ਸਿਰ? ਲਾਂਭਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲਾਂਭਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਆ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ, ਇਹ ਝਾੜੂ ਵਾਲਾ ਬਣੀ, ਉਹਦੀ ਨੀਂਹ ਰੱਖ ਕੇ ਗਿਆ ਸੀ, ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ, ਆਹ ਵੀ ਹੋ ਜੇ ਆਹ ਵੀ ਹੋ ਜੇ। ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ, ਕੁੜੀਆਂ ਦਾ ਮਤਲਬ ਕਾਲਜ, ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ? ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ? ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ, ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ? ਹਾਂਜੀ ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ, ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਨੀਫ ਮੁਹੰਮਦ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਹੈਗੀ, ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ, ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਨਾ, ਹਾਂ, ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ, ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਐਡਾ ਵੱਡਾ ਪਿੰਡ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਐਡੀ ਐਡੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਦੇਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ ਮੇਰੇ ਹਿਸਾਬ 'ਚ, 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਵੀ, ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਦਾ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੇ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਘਰੇ ਆਈ ਨਹੀਂ। ਹਾਂ। ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਦਾ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਫੜਾ ਕੇ ਜਾਵਾਂਗੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਾ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ
ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਿਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ, ਜੇ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਨਹੀਂ ਪਾਈ, ਪਰਮਾਤਮਾ ਨੂੰ ਪਹਿਲਾਂ ਪਾਈ ਸੀ, ਉਹਨੇ ਤਜਰਬਾ ਦਿਖਾਤਾ। ਹੁਣ ਨਹੀਂ ਪਾਉਣੀ, ਹੁਣ ਨਹੀਂ ਪਾਉਣੀ। ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਨੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ। ਗਈਆਂ ਹੀ ਆ ਜੱਟਾਂ, ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਤਾਂ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ। ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿਤਾ ਪਏ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਆ। ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਆ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ, ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ-ਅੱਡੀ ਆਪੋ ਆਪਣੇ ਤਰੀਕੇ ਹੈ ਜੀ, ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨ ਹੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ, ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ।
ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦਾ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਆਪਾਂ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਦੋਂ ਹੁੰਦਾ ਜੀ। ਹੁਣ ਆਪਾਂ ਨਾ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਝ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਿਹਦੀ ਰਹੂਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ। ਹਾਂਜੀ, ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਆ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ? ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ ਵੇਚ ਦਿੰਦੇ ਸੀਗੇ ਜੀ। ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ। ਮੁਹੱਲਾ ਕਲੀਨਿਕ ਨਹੀਂ, ਬਹੁਤ ਵਧੀਆ ਦਵਾਈ ਮਿਲਦੀ ਹੈ। ਮੈਂ ਲੈ ਕੇ ਆਉਣਾ, ਜਦੋਂ ਮੈਂ ਵੀ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੈਂ ਲਾਲ ਨਹੀਂ ਹੈਗਾ ਜੀ। ਹੈ ਨਹੀਂਗਾ? ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਆ ਪੁਰਾਣੀ? ਹਾਂ, ਪੁਰਾਣੀ ਹੋਈ ਜੀ। ਬਲਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਵਾ ਪੂਰਾ। ਜਾ ਕੇ ਦੇਖ ਕੇ ਵੀ ਆਉ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤ ਆ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦਿਆਂ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੀ ਹੋਈ। ਕਿਤੇ ਆਪਣਾ ਫਾਇਰ ਰੇਟ ਮਿਲੀ ਹੈ, ਮੁੰਡਾ ਫੌਜੀ ਆਈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, 5 ਲੱਖ ਦੇ ਕੇ ਪਹਿਲਾਂ ਤਾਂ ਢਿੱਡ ਭਰਦੇ ਨੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੂੰ ਪੈਸੇ ਦਿੱਤਾ ਕਿ ਨਹੀਂ ਦਿੱਤਾ। ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੀ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ। ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲਿਆਂ ਨੂੰ ਵੀ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦਾ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ, ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆਂ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ? ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਸਿੰਘ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਅਸੀਂ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ? ਤੁਸੀਂ ਖੁਸ਼ ਹੋ ਹੋਣ ਵਾਲੀ ਸਰਕਾਰ ਤੋਂ?
ਅਸੀਂ ਤਾਂ ਖੁਸ਼ੀ ਹਾਂ ਦਾਦਾ ਕੀ ਹੈ ਹੈ ਅਸੀਂ ਤਾਂ ਖੁਸ਼ੀ ਹਾਂ ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ ਕੰਮ ਤਾਂ ਆ ਰਿਹਾ ਉਹੀ ਪੁਰਾਣੀਆਂ ਵੀ ਨਹੀਂ ਖੜੀਆਂ ਕੋਈ ਕਰਿਆ ਤਾਂ ਦਿੰਦਾ ਨਹੀਂ ਨਾਲੇ ਕਹਿੰਦੇ ਖੁਸ਼ ਆ। ਕਰਿਆ ਤਾਂ ਹੈ ਨਹੀਂ ਕੁਛ ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ ਇੱਕ ਬਜਰੀ ਦੀ ਹੋਰ ਤਾਂ ਕੀ ਦੇਖਣਾ ਗਈਆਂ ਵਿੱਚ ਆ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ ਉਹ ਲੱਗੀਆਂ ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ ਉਹ ਉਵੇਂ ਹੀ ਚੱਲੀ ਜਾਂਦਾ ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ? ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ ਛਾਲਾ ਮਾਰ ਗਾਹਾਂ ਨੂੰ ਬਿਠਾ ਇਹਨਾਂ ਨੂੰ ਮੂਦੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ? ਬੂਥ ਤੇ ਅਕਾਲੀ ਦਲ ਦੇ ਤੇ ਬੈਠੇ ਲਾਇਆ ਆਪ ਚਾਹ ਪਾਣੀ ਵੀ ਪਿਆਇਆ ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ ਨਾ ਕਿਸੇ ਦੇ ਰੌਲੇ 'ਚ ਨਾ ਥਾਣੇ 'ਚ ਨਾ ਕਿਤੇ ਹੋਰ ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ? ਹਾਂ ਜੀ ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ ਪੰਜਾਬ ਬਚਾਉਂਦੇ ਫਿਰਦੇ ਆ। ਕਈ ਵੀ ਲੁੱਟਿਆ ਉਧਰਲੇ ਬੰਦੇ ਉਹ ਪਾਰਟੀ ਝਾੜੂ ਵਾਲਿਆਂ ਦੀ ਹੈ ਨਵੀਂ ਮੜੀਹਰਾ ਜਿਹੜੀ ਉਹ ਕਹਿੰਦੇ ਆ ਅਸੀਂ ਤਾਂ ਕੋਈ ਨਹੀਂ ਕਹਿੰਦੇ। ਲੋਕਾਂ ਨੂੰ ਐਸੀ ਖੁੱਲ੍ਹ ਦਿੱਤੀ ਅਗਲਾ ਆਪਦਾ ਖਰਚਾ ਕਰਿਆ ਮੋਟਰ ਲਾਤੀ ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ ਰੇਤਾ ਚੱਕਣ ਦੇ ਸਾਧਨ ਸੀ ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ ਰੇਤਾ ਚੱਕਿਆ ਗਿਆ ਵਾਹਣ ਬਣ ਕੇ ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ ਉਹ ਪਾਣੀ ਇਹਨਾਂ ਨੇ ਫੇਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ।
ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਕਿ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲ ਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਅੰਗੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਜੀ, ਨਸ਼ਾ ਤਾਂ ਜਾਂਦਾ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾ ਨਹੀਂ ਹੈ, ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ ਸਾਈ ਨਹੀਂ ਹੈ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਿਆਂ ਹੁੰਦੀਆਂ, ਡੋਡੀ ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਜੇ ਨਿੰਦੂ ਵੋਟ ਫੇਰ ਹੀ ਹੋਊਗੀ, ਨਹੀਂ ਵੋਟ ਕਿੱਥੋਂ ਪੈਂਦੀ? ਹਾਂ ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ, ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ ਨਾ, 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਆ। ਜੇ ਉੱਤੇ ਮਚਾ ਦੇਣੇ ਉਹਦਾ ਆਉਣਾ ਦਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ ਚੰਨੀ ਨੇ, ਮਾਫ ਨਹੀਂ ਕੀਤੀ। ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ। ਉਹ ਪਏਗੀ ਜੀ, ਸਭ ਨੂੰ ਪਏਗੀ।
ਸਭ ਨੂੰ ਫ੍ਰੀ ਚਾਹੀਦਾ। ਹਾਂ ਫ੍ਰੀ ਪੈਗੀ, ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਮੁਫੀ 'ਚ ਕੀਤੀ ਆ, ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਦਿੱਤੀ ਆ ਨੌਕਰੀ, 50,000। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ, ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ 'ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਇਹ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦੇ ਆ, ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ ਸਾਰਾ ਪੇਪਰ ਇੱਥੇ ਹੁੰਦੇ ਆ? ਨਾ ਪੇਪਰ ਤਵੇ ਹੁੰਦੇ ਜੀ। ਹੈ ਪੇਪਰ ਤਵੇ ਹੁੰਦੇ ਆ ਸਾਰੇ, ਸਾਡੇ ਟੀਚਰ ਪੂਰੇ ਆ ਪੂਰਾ। ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ। ਨਸ਼ਾ ਕਿੰਨਾ ਕਾ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ, ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ। ਆਪਾਂ ਕਿਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ। ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਤਾਰਾਂ ਲੈ ਜਾਂਦੇ ਜੀ। ਕਿਤੇ ਦਾ ਟਰਾਂਸਫਾਰਮ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੀ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ ਦੋ ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਾਂ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਆਫ ਨੇ। ਪਹਿਲਾਂ ਸੀਗੇ BPL ਵਾਲਿਆਂ ਨੂੰ ਆਫ ਗੱਲੇ, ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਆਉਂਦੇ। ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ ਮਿਲਿਆ ਨਹੀਂ। ਮਿਲਿਆ ਨਹੀਂ? ਲਾਂਬਾ ਹੈ ਸਰਕਾਰ ਸਿਰ? ਲਾਂਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਹਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲਾਂਬਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ? ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਜਾਂਦੇ ਆ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਹਜੇ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ, ਇਹ ਝਾੜੂ ਵਾਲਾ ਬਣੀ, ਉਹਦੀ ਨੀਂਹ ਰੱਖ ਗਿਆ, ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ, ਆਹ ਵੀ ਹੋ ਜੇ ਆਹ ਵੀ ਹੋ ਜੇ। ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ? ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ, ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਛੋਟਾ ਜਿਹਾ ਹਸਪਤਾਲ ਆ। ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਨੀਫ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ ਦੋ ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ, ਮੈਂ ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ, ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਥੋਂ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ, ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ, ਐਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਇੰਨੀ ਇੰਨੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਲਿਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋ, 5 ਸਾਲ ਦਾ ਪਲਾਨ ਹੁੰਦਾ ਹੈ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਦਾ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਇਸ ਤੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਦੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਘਰ ਅਸੀਂ ਘਰੇ ਫੜਾ ਕੇ ਜਾਵਾਂ, ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਦਾ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਆਉਂਦਾ? ਉਹਨੇ ਘਰ ਘਰ ਫੜਾ ਕੇ ਜਾਵਾਂਗੇ, ਸਾਡੇ ਕੋਲ ਫੜਾ ਕੇ ਨਹੀਂ ਗਿਆ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਾ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਆਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਆ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਹੀ ਆ ਜੱਟਾਂ ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ। ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਹਾਂ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਹਾਂ। ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ ਸਹੁਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਹਾਂ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲੀਟਿਕਸ ਦੇ ਅੱਡੋ ਅੱਡੀ ਆਪੋ ਆਪਣੇ ਤਰੀਕੇ ਹੈ ਜੀ, ਵੀ ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ।
ਪਰ ਸਾਨੂੰ ਜੱਟਾਂ ਨੂੰ ਕੁਝ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ। ਉਹ ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨ ਹੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ ਹੈ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦੀ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਦੋਂ ਹੀ ਹੁੰਦਾ ਜੀ। ਹੁਣ ਆਪਾਂ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਝ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਿਹਦੀ ਰਹੂਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਦਾ, 4000 ਦਾ, 5000, 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ। ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਰੋ ਵੇਚ ਦਿੰਦੇ ਸੀਗੇ ਜੀ, ਹੁਣ ਆਪਾਂ ਨੂੰ ਦਵਾਈ ਬੂਟੀ ਮਿਲਦਾ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ, ਮੁਹੱਲਾ ਕਲੀਨਿਕ ਚੱਲੇ ਸੀ। ਮੁਹੱਲਾ ਕਲੀਨਿਕ ਨਹੀਂ, ਬਹੁਤ ਵਧੀਆ ਦਵਾਈ ਮਿਲਦੀ ਹੈ, ਮੈਂ ਲੈ ਕੇ ਆਉਣਾ। ਜਦੋਂ ਮੈਂ ਕਿ ਲੇਟ ਵੀ ਹੋ ਜਾ ਉਹ ਨਾਲ ਦੇ ਫੋਨ ਕਰਦੇ ਨੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ? ਨਹੀਂ ਜੀ, ਮੁਹੱਲਾ ਕਲੀਨਿਕ ਹੈ ਜੀ, ਹੈ ਨਹੀਂਗਾ। ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਹੈ ਪੁਰਾਣੀ ਹੋਈ ਹੈ। ਹਾਂ ਪੁਰਾਣੀ ਹੋਈ ਜੀ, ਬਲਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ, ਪੂਰਾ ਜਾ ਕੇ ਦੇਖ ਕੇ ਵੀ ਆਉ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤਾਂ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ 3-4 ਬੰਦਿਆਂ ਨੂੰ ਮਿਲ ਗਈ ਜੀ। 3,000 ਨੂੰ? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ 'ਚ ਹੋਈ, ਕਿਤੇ ਆਪਣਾ ਫਾਇਰ ਰੇਟ ਮਿਲੀ, ਮੁੰਡਾ ਫੌਜੀ ਆਈ ਰਿਟਾਇਰ ਹੋਇਆ, ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, ਕੋਈ 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ, ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਵਕਤ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੂੰ ਪੈਸੇ ਦਿੱਤਾ ਕਿ ਨਹੀਂ ਦਿੱਤਾ, ਕਹਿੰਦੇ ਨਾ ਜੀ ਕੋਈ ਰੁਪਈਆ ਦਿੱਤਾ ਕਹਿੰਦੇ। ਹਾਂਜੀ ਹਾਂਜੀ, ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੀ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ, ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਵੀ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ।
ਪਿਛਲੇ ਪਾਸੇ ਤੁਹਾਡੇ ਪਿੰਡ ਦੀ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ 4-5 ਮੁੰਡੇ ਲੱਗੇ ਨੇ ਨੌਕਰੀ ਤੇ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ ਨੌਕਰੀਆਂ ਤੇ ਲੱਗੀ ਮਿਲੀ ਜਾਂਦੀ, ਅੱਗੇ ਕਿਹੜਾ ਮਿਲਦੀਆਂ ਨਹੀਂ। ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਆਏ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਸਿੰਘ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਜੀ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਆ। ਤਾਂ ਕੀ ਹੈ, ਅਸੀਂ ਤਾਂ ਖੁਸ਼ ਹੀ ਆ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ। ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ। ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ। ਗਈਆਂ ਵਿੱਚ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਰਤੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ। ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ, ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ। ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ। ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ। ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ, ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ, ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ। ਬੂਥ ਤੇ ਅਕਾਲੀ ਦਲ ਦੇ ਤੇ ਬੈਠੇ, ਲਾਇਆ ਆਪ, ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ। ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ। ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ, ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ। ਜਦੋਂ ਪੰਚਾਇਤ ਹੀ ਨਹੀਂ ਸੀ, ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ। ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ। ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ। ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼, ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ, ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ
ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ। ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈਵੇਂ ਬੁੱਟੇ ਲੁੱਟਿਆ ਉਧਰਲੇ ਬੰਦੇ, ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੜੀਹਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਉਹ ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ, ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ। ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ। ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫੇਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ, ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ, ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ ਹੈ? ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਹਾਂ, ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲਿਆਂ ਨੂੰ, ਹੁਣ ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਹੈ। ਫਿਰ ਬਦਲਾਅ ਕੀ ਹੋਇਆ, ਉਹ ਵੀ ਤਾਂ ਗੱਲ ਆ। ਕੀ ਕੰਮਕਾਰ ਕੀ ਕਰਦੇ ਹੋ? ਬਿੱਲ ਆ ਰਿਹਾ 24 ਘੰਟੇ ਗੱਪ ਮਾਰਦਾ ਬਿੱਲ ਪੈ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ।
ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ ਕੁੱਲ ਗੰਦ ਕੱਢਦਾ ਉਹਨੇ ਕੁੱਲ ਬੀਹੀ ਚੋਂ ਕੁੱਲ ਰਾਹ ਚੋਂ ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਹੀ ਨਹੀਂ ਲੱਗਿਆ ਬਸ ਨਸ਼ਾ ਕਿੰਨਾ ਕੁ ਨਸ਼ਾ ਤਾਂ ਜਾਂਦੇ ਹੀ ਨਹੀਂ ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ ਕਿੱਥੋਂ ਲਿਆਵੇ ਜੇ ਕਿ ਨਹੀਂ ਮੁੰਡੇ ਮਰ ਰਹੇ ਨੇ ਸਾਡੇ ਨਾਲ ਸਾਈਡਾ ਨਹੀਂ ਹੈ ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ ਪਰ ਹੈ ਨਹੀਂ ਸਾਡੇ ਨਾਲ ਸਾਈ ਨਹੀਂ ਇਹਨਾਂ ਜੀ ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ ਹੋਇਆ ਜੀ ਬਦਲਾਅ ਤਾਂ ਕੀ ਬਦਲਾਅ ਦੇਖਿਆ ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਦੀਆਂ ਹੁੰਦੀਆਂ ਡੋਡੀ ਤਾਂ ਉਹਨਾਂ ਦਾ ਹੱਕ ਹੀ ਮੰਨਦਾ ਨਿੰਦਣ ਦਾ ਜੇ ਨਿੰਦੂ ਵੋਟ ਫੇਰ ਹੀ ਪਊਗੀ ਨਹੀਂ ਵੋਟ ਕਿੱਥੋਂ ਪਊਗੀ ਹਾਂ ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਜਾ ਕੇ ਆਏ ਆ ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ ਸਾਲ ਹੋ ਗਿਆ ਪੂਰਾ ਬਿੱਲ ਮਾਫ 2 ਸਾਲ ਹੋ ਗਏ ਬਿੱਲ ਨਹੀਂ ਆਇਆ ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਜੇ ਉੱਤੇ ਮਚਾ ਦਿੰਦੇ ਉਹਦਾ ਆਉਣਾ ਦਾ ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ ਨਹੀਂ ਜੀ ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ ਚੰਨੀ ਨੇ ਮਾਫ ਨਹੀਂ ਕੀਤੀ ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਹਾਂ ਫ੍ਰੀ ਉਹ ਪਏਗੀ ਜੀ ਸਭ ਨੂੰ ਪਏਗੀ ਸਭ ਨੂੰ ਫ੍ਰੀ ਚਾਹੀਦਾ ਹਾਂ ਫ੍ਰੀ ਪਏਗੀ ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ ਬੱਸ ਆਉਂਦੀ ਨਹੀਂ ਇੱਕ ਟਾਈਮ ਆਉਂਦੀ ਫਿਰ ਬਦਲਾਅ ਕੀ ਹੋਇਆ ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ 8 ਵਜੇ ਆਉਂਦੀ ਹੈ ਇੱਕ ਰੋਡਵੇਜ ਬੱਸ ਤੇ ਇੱਕ ਟਾਈਮ ਆਉਂਦੀ ਆ ਫਿਰ ਬਦਲਾਅ ਕੀ ਹੋਇਆ ਉਹੀ ਤਾਂ ਗੱਲ ਆ ਬਦਲਾਅ ਤਾਂ ਬਸ ਆਹੀ ਵੀ ਜਿਹੜੇ ਮਾਫੀ ਮੁਫੀ ਚ ਕੀਤੀ ਆ ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਨੌ ਦਿੱਤੀ ਆ ਨੌਕਰੀ 50,000 ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ ਵੀ ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ ਕਿਹੜੀ ਨੌਕਰੀ 'ਚ ਗਏ ਨੇ ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ ਮੈਨੂੰ ਇਹ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ ਉਹਨਾਂ ਦਾ ਮੁੰਡਾ ਗਿਆ ਮੋਹਾਲੀ ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ ਸੈਕੰਡਰੀ ਸਕੂਲ ਹੈਗਾ ਹਾਂ 12ਵੀਂ ਦੀ ਬੋਰਡ ਬਣਿਆ ਹੋਇਆ ਹਾਂ ਪੇਪਰ ਇੱਥੇ ਹੁੰਦੇ ਨਾ ਪੇਪਰ ਤਵੇ ਹੁੰਦੇ ਜੀ ਹੈ ਪੇਪਰ ਤਵੇ ਹੁੰਦੇ ਆ ਸਾਰੇ ਸਾਡੇ ਟੀਚਰ ਪੂਰੇ ਆ ਪੂਰਾ ਮੁਹੱਲਾ ਕਲੀਨਿਕ ਹੈ ਮੁਹੱਲਾ ਕਲੀਨਿਕ ਨਹੀਂ ਹਜੇ ਉਦਘਾਟਨ ਨਹੀਂ ਕੀਤਾ ਉਦੋਂ ਬਣਾਇਆ ਪਿਆ ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ ਨਹੀਂ ਬਣਾਈ ਹੈ ਜੀ ਕਮਰਾ ਨਾਲ ਪਾਇਆ ਵੀ ਇੱਕ ਸਾਡੇ ਪੁਰਾਣੇ ਹਸਪਤਾਲ 'ਚ ਬਣਿਆ ਜੀ ਨਸ਼ਾ ਕਿੰਨਾ ਕਾ ਪਿੰਡ 'ਚ ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਚੁੱਟਾ ਤਾਂ ਸਾਡੇ ਹੈ ਨਹੀਂ ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ ਬੰਦੇ ਜਾਂਦੇ ਨੇ ਵਿੱਚੋਂ 10-20 ਬੰਦੇ ਜਾਂਦੀ ਹੋਣਗੇ ਆਪਾਂ ਕਰਦੇ ਨਹੀਂ ਆਪਾਂ ਨੂੰ ਪਤਾ ਨਹੀਂ ਲੁੱਟ ਖੋਹ ਕਿੰਨੀ ਕੁ ਹੁੰਦੀ ਹੈ ਲੋਟ ਕਹਿੰਦੇ ਤਾਰਾਂ ਵੱਢ ਕੇ ਲੈ ਜਾਂਦੇ ਤੁਹਾਡੇ ਪਿੰਡ ਦੇ ਤਾਰਾਂ ਲੈ ਜਾਂਦੇ ਜੀ ਟਿੱਬਿਆਂ ਦੇ ਤਾਰਾਂ ਲੈ ਜਾਂਦੇ ਜੀ ਕਿਤੇ ਦਾ ਟਰਾਂਸਫਾਰਮ ਲੈ ਗਏ ਕਿਸੇ ਦੇ ਤਾਰਾਂ ਲੈ ਗਏ ਇਹ ਹੁੰਦੀ ਜੀ ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ ਹੁਣ ਵੀ ਹੋ ਰਿਹਾ ਪਹਿਲਾਂ ਵੀ ਹੁੰਦਾ ਸੀ ਜੀ ਹੁਣ ਵੀ ਹੁੰਦਾ ਫਿਰ ਬਦਲਾਅ ਕਿੱਥੇ ਹੋਇਆ ਬਦਲਾਅ ਤਾਂ ਬਸ ਇਹ 2 ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜੇ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਮਾਫ ਨੇ ਪਹਿਲਾਂ ਸੀਗੇ BPL ਵਾਲਿਆਂ ਨੂੰ ਮਾਫ ਕਰ ਲਏ ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ ਪੜ੍ਹਾਈ ਦੇ ਹਿਸਾਬ ਤੇ ਜਵਾ ਕੇ ਕਹਿੰਦੇ ਕਣਕ ਮਿਲਣੋਂ ਹਟ ਗਈ ਗਰੀਬਾਂ ਨੂੰ ਮਿਲੀ ਆ ਜੀ ਪਿੱਛੇ ਮਿਲੀ ਆ ਤੁਹਾਡੇ ਪਿੰਡ 'ਚ ਮਿਲੀ ਆ ਮਿਲੀ ਆ ਮੈਂ ਬਣਦੇ ਦੇਖ ਕੇ ਆਇਆ ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ ਮਿਲਦੀ ਦੇਖ ਕੇ ਆ ਮੈਂ 1000 ਰੁਪਇਆ ਮਿਲ ਗਿਆ ਬੁੜੀਆਂ ਨੂੰ ਨਾ ਜੀ ਮਿਲਿਆ ਨਹੀਂ ਲਾਂਬਾ ਹੈ ਸਰਕਾਰ ਸਿਰ ਲਾਂਬਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ ਹਾਂ ਜਦੋਂ ਕਰ ਦੂ ਉਦੋਂ ਲਾਂਬਾ ਲੈ ਜੂ ਹਾਂ ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਹੋ ਹੀ ਜਾਂਦੇ ਜੀ ਕੰਮ ਤਾਂ ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ ਸਾਡੇ ਕੰਮ ਤਾਂ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ ਇਹ ਝਾੜੂ ਵਾਲਾ ਬਣੀ ਉਹਦੀ ਨੀਂਦ ਰੱਖ ਗਿਆ ਉਹ ਬਣ ਗਈ ਤਿਆਰ ਹੋ ਗਈ ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ ਆਹ ਵੀ ਹੋ ਜੇ ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ
ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਨੇ ਦੱਸੀ ਨਹੀਂ। ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ? ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਵੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ। ਛੋਟਾ ਜਿਹਾ ਹਸਪਤਾਲ ਆ। ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਨੀਫ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ 2 ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ। ਮੈਂ ਅੱਛਾ। ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਤੁਹਾਨੂੰ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਹਾਂ ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਇੰਨੀ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਦੇਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਹੈ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਨੂੰ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਇਹਨਾਂ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਅਸੀਂ ਘਰੇ ਫੜਾ ਕੇ ਜਾਂ ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਦੇ ਘਰੇ ਆਈ ਨਹੀਂ। ਹਾਂ, ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਤਾਂ ਕੱਟਿਆ ਗਿਆ, ਹੋਰ ਲੋਕਾਂ ਨੇ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਫੜਾ ਕੇ ਜਾਵੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਦੇਖੀ ਜੋ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਆਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਪਰਮਾਤਮਾ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ। ਹੁਣ ਨਹੀਂ ਪਾਉਣੀ? ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਨੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਤੋਂ ਜੀ, ਗਈਆਂ ਹੀ ਜੱਟਾਂ ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ
ਗੱਪ ਮਾਰਦੀ ਆ ਆਮ ਆਦਮੀ ਪਾਰਟੀ ਦਾ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ ਗਰੰਟੀਆਂ ਤਾਂ ਲੋਕ ਐਂ ਕਹਿੰਦੇ ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ ਬਜ਼ੁਰਗ ਬੈਠੇ ਨੇ ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹੇ ਤੀ ਵੀ 1000 ਰੁਪਏ ਦੇਵਾਂਗੇ ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ, ਆਇਆ ਨਹੀਂ ਆਜੂ, ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਤਾਂ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਹਾਂ। ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਆ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ ਸੁਖਕਰਨ ਸਿੰਘ। ਬੀਜੇਪੀ ਦਾ ਤਾਂ ਅਸੀਂ ਵਿਰੋਧ ਹੀ ਕਰਾਂਗੇ ਜੇ ਪਿੰਡਾਂ 'ਚ ਆਉਣਗੇ ਤਾਂ। ਸਾਡੇ ਪੋਸਟਰ ਵੀ ਛਪਾਏ ਹੋਏ, ਅਸੀਂ ਲਾਵਾਂਗੇ ਪਿੰਡਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ। ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕਰਿਆ, ਤੇ ਜੇ ਕਰਿਆ ਤਾਂ ਸਾਡੇ ਤੋਂ ਲੈ ਕੇ ਵੀ ਨਹੀਂ ਸਾਨੂੰ ਪੂਰਾ ਕੁਝ ਦਿੱਤਾ ਜੀ। ਤੇ ਹੁਣ ਵਾਲੀ ਸਰਕਾਰ ਨੂੰ ਅਸੀਂ ਐਂ ਕਹਿੰਦੇ ਆ ਵੀ ਚਲੋ ਉਹਨਾਂ ਨਾਲੋਂ ਤਾਂ ਚੰਗੀ ਹੀ ਹੈ। ਖੇਤ ਜਾਂਦੇ ਆ ਤਾਂ ਲਾਈਟ ਹਾਜ਼ਰ ਹੈ, ਬਿਜਲੀ ਦੇ ਬਿੱਲ ਨਹੀਂ ਆਉਂਦੇ, ਦਵਾਈਆਂ ਫ੍ਰੀ ਮਿਲੀ ਜਾਂਦੀਆਂ ਹਸਪਤਾਲਾਂ ਦੇ ਵਿੱਚ, ਵੀ ਅਸੀਂ ਉਹਨਾਂ ਨਾਲੋਂ ਤਾਂ ਇਹਨੂੰ ਕੋਈ ਚੰਗੀ ਹੀ ਕਹਿੰਦੇ ਆ। ਉਹ ਤਾਂ ਪੋਲਿਟਿਕਸ ਦੇ ਅੱਡੋ-ਅੱਡੀ ਆਪੋ ਆਪਣੇ ਤਰੀਕੇ ਹੈ ਜੀ, ਵੀ ਕੋਈ ਕੰਮੇ ਵਰਤਦੀ ਹੈ, ਕੋਈ ਕੰਮੇ ਵਰਤਦੀ ਹੈ, ਪਰ ਸਾਨੂੰ ਜੱਟਾਂ ਨੂੰ ਕੁਛ ਚੰਗੀ ਹੀ ਲੱਗਦੀ ਆ ਉਹਨਾਂ ਸਰਕਾਰਾਂ ਨਾਲੋਂ ਤਾਂ। ਜਿਵੇਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕਹਿੰਦੇ ਉਹਨਾਂ ਨੇ ਮੁਆਵਜ਼ੇ ਵੱਧ ਦਿੱਤੇ ਨੇ, ਉਹਨਾਂ ਸਰਕਾਰਾਂ ਨੇ ਹੁਣ ਵਾਲੀ ਸਰਕਾਰ ਨਾਲੋਂ ਜਿਹੜਾ ਕਿ ਕਿਸਾਨਾਂ ਦਾ ਦੁੱਖ ਵੱਧ ਸੁਣਿਆ ਗਾ। ਕਈ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ। ਨਹੀਂ ਜੀ, ਕੋਈ ਦੁੱਖ ਨਹੀਂ, ਇਹਦਾ ਸੁੱਖ ਦੁੱਖ ਇਹ ਸੁਣਦੇ ਆ ਜੀ। ਸੁੱਖ ਇਹ ਤਾਂ ਅਸੀਂ ਵੀ ਸੁਣਨਾ ਜੀ। ਉਹਨਾਂ ਨੇ ਤਾਂ ਸਾਨੂੰ ਸੈਲੋ ਰੋਡੇ ਲਾਤੇ, ਸਾਨੂੰ ਇਹੋ ਜਿਹੇ ਲਾਲਚ ਦੇਣਗੇ 20-30 ਰੁਪਏ ਦੇ ਕੇ ਕੁਆਂਟਲ ਕਣਕ ਦੇ ਭਾਅ ਦੇ ਵੱਧ ਦੇ ਕੇ ਸਾਡੀਆਂ ਮਾਰਕੀਟ ਕਮੇਟੀਆਂ ਖਰਾਬ ਕਰ ਦੇਣਗੇ, ਮੰਡੀਕਰਨ ਖਰਾਬ ਕਰ ਦੇਣਗੇ ਸਾਡਾ ਉਹ। ਜੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਾ ਕੇ ਆਪਣੇ ਦਾਣਾ ਮੰਡੀਆਂ ਦੇ ਵਿੱਚ ਵੀ ਪ੍ਰਾਈਵੇਟ ਕਣਕ ਕਿਸੇ ਨੂੰ ਨਾ ਵੇਚੋ। 26 ਜਿਹੜੀਆਂ ਮੰਡੀਆਂ ਸੀ, 26 ਮਾਰਕੀਟ ਕਮੇਟੀਆਂ ਸੀਗੀਆਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੋਟਿਸ ਜਾਰੀ ਹੋ ਜਾਂਦਾ ਗਾ, ਉਹ ਵੀ ਵਾਇਰਲ ਹੁੰਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਅਸੀਂ ਭਾਈ ਤੁਹਾਡਾ ਘਰ ਘੇਰਾਂਗੇ ਜੇਕਰ ਤੁਸੀਂ ਇਹ ਗੱਲ ਨਾ ਕੀਤੀ। ਤਾਂ ਤੁਸੀਂ ਕਹਿ ਰਹੇ ਹੋ ਕਿ ਦੂਜੀਆਂ ਸਰਕਾਰਾਂ ਨੇ, ਪਰ ਨੋਟਿਸ ਦੇ ਉੱਪਰ ਸਾਈਨ ਤਾਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ। ਸਾਈਨ ਤਾਂ ਜੋ ਪਹਿਲਾਂ ਬਣਨ ਹੀ ਨਾ ਦਿੰਦੇ ਜੀ, ਪਰ ਇਹਨੇ ਤਾਂ ਫਿਰ ਵੀ ਮਾਫੀ ਤਾਂ ਮੰਗੀ ਲਈ ਨਾ, ਵਾਪਸ ਤਾਂ ਲੈ ਹੀ ਲਿਆ ਨਾ। ਜੇ ਕੋਈ ਵੀ ਗਲਤੀ ਇਨਸਾਨ ਕਰਦਾ, ਚਾਹੇ ਮੈਂ ਆ ਜੀ, ਜੇ ਉਹਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਪੰਚਾਇਤ ਵੀ ਕਹਿੰਦਾ ਵੀ ਬੰਦਾ ਗਲਤੀ ਮੰਨਦਾ ਹੈ। ਇਹ ਕੋਈ ਬੜੀ ਵੱਡੀ ਗੱਲ ਨਹੀਂ ਵੀ ਗਲਤੀ ਮੰਨਦਾ ਤਾਂ ਰਾਜੀਨਾਮਾ ਬੰਦਾ ਹੋ ਹੀ ਜਾਂਦਾ। ਜੋ ਸੈਲੋ ਬਣਨੀ, ਸੈਲੋ ਕਿਹੜਾ ਇਹਦੇ ਰਾਜ ਦੇ ਵਿੱਚ ਹੀ ਬਣੇ ਆ ਜੀ। ਸੈਲੋ ਤਾਂ ਬਹੁਤ ਪੁਰਾਣੇ ਬਣੇ ਆ ਜੀ। ਮਾਫੀ ਤਾਂ ਬਾਦਲਾਂ ਨੇ ਵੀ ਮੰਗ ਲਈ ਸੀ। ਬਾਦਲਾਂ ਨੇ ਤਾਂ ਜਿਹੜੀ ਮੰਗੀ ਆ ਹੁਣ ਉਹਨਾਂ ਨੂੰ ਲੋਕ ਦੱਸੀ ਜਾਂਦੇ ਆ ਜੀ ਪਿੰਡਾਂ 'ਚ। ਤੁਸੀਂ ਪੜ੍ਹੇ ਲਿਖੇ ਹੁਣ ਪੱਤਰਕਾਰ ਹੋ ਜੀ ਸਾਡੇ ਜੀ, ਤੁਸੀਂ ਹੁਣ ਉਹ ਤਾਂ ਹੁਣ ਉਹਨਾਂ ਦੀਆਂ ਮਾਫੀਆਂ ਲੋਕ ਚਲੋ ਉਤਲੇ ਮਨੋਂ ਤਾਂ ਕੁਝ ਵੀ ਕਰੀ ਜਾਣ, ਪਰ ਗੱਲ ਤਾਂ ਅੰਦਰਲੀ ਹੋਣੀ ਚਾਹੀਦਾ। ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡਾ ਅੰਦਰਲਾ ਸਤਿਕਾਰ ਤੇ ਬਾਹਰਲਾ ਸਤਿਕਾਰ ਦਾ ਤੁਸੀਂ ਬੁੱਝ ਹੀ ਲੈਣੋ ਵੀ ਕੀ ਕੁਝ ਕਹਿੰਦੇ ਹੋ, ਫੇਰ ਹੀ ਤੁਸੀਂ ਸਰਵੇਖਣ ਕਰੋਗੇ ਜੀ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਜਗਤਾਰ ਸਿੰਘ ਜੀ। ਕਿਵੇਂ ਦੇਖਦੇ ਹੋ 2 ਸਾਲਾਂ ਦਾ 3 ਸਾਲਾਂ ਦਾ ਜੋ ਸਰਕਾਰ ਦਾ ਰੁਝਾਨ ਆ? ਸਰਕਾਰ ਕਹਿੰਦੀ ਕਾਫੀ ਕੰਮ ਕਰਤੇ ਆ। ਹਾਂਜੀ, ਪਤਾ ਕੀ ਗੱਲ ਹੁੰਦੀ ਜੀ, ਆਪਾਂ ਕਹਿਣ ਦਾ ਮਤਲਬ ਫਸਲ ਬੀਜਦੇ ਆ, ਜਦੋਂ ਆਖਰ ਤੱਕ ਵੱਢਦੇ ਆ ਸਾਰਾ ਜੱਟ ਤਾਂ ਉਹੀ ਹੁੰਦਾ ਜੀ। ਹੁਣ ਆਪਾਂ 2 ਸਾਲਾਂ ਦੇ ਵਿੱਚ ਕਹਿਣ ਦਾ ਮਤਲਬ ਨਵੇਂ ਬੰਦੇ ਨੇ, ਕੁਛ ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਅਸਲੀ ਤਾਂ ਜਿਹੜਾ ਚੀਜ਼ ਆ ਨਹੀਂ 5 ਸਾਲਾਂ ਵਿੱਚ ਕਿਹਦੀ ਰਹੂਗਾ। ਉਹਨਾਂ ਨੂੰ 75 ਸਾਲ ਹੋ ਗਏ, ਇਹਨੂੰ 5 ਸਾਲ ਦੇ ਸਕਦੇ ਆਪਾਂ ਹੈ ਜੀ। ਤੇ ਓਵਰਆਲ ਸਰਕਾਰ ਦੇ ਜੋ ਕੰਮ ਨੇ ਜਾਂ ਜੋ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਉਹਨਾਂ ਦੇ ਖਰੀ ਉਤਰ ਰਹੀ ਹੈ ਸਰਕਾਰ? ਨਹੀਂ ਜੀ, ਅੱਗੇ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ ਜੀ ਉਹ 4.5 ਸਾਲ ਲੁੱਟੀ ਜਾਂਦੇ ਸੀਗੇ ਜੀ। ਕੁਛ ਆ ਕੇ 6 ਮਹੀਨੇ ਦੇ ਮਾੜਾ ਮੋਟਾ ਲੋਲੀਪੋਪ ਦੇ ਕੇ ਤੁਰ ਜਾਂਦੇ ਸੀ ਬਸ। ਉਦੋਂ ਬਾਅਦ ਤਾਂ ਜੀ ਇਹ ਕੁਛ ਵੀ ਹੈ ਜੀ, ਨੌਕਰੀਆਂ ਦੇ ਰਹੇ ਨੇ। ਸਾਡੀ ਆਉਣ ਸਾਰ ਬਿਜਲੀ ਹਰੇਕ ਘਰ ਦੇ ਵਿੱਚ ਫਾਇਦਾ ਹੋਇਆ ਨਾ ਜੀ। ਕਿਹਦਾ 2000 ਆ ਗਿਆ, 4000 ਆ ਗਿਆ, 5000 6000 ਦਾ ਫਾਇਦਾ ਕੁੱਲ ਘਰ ਨੂੰ ਹੋਇਆ ਚੀਜ਼ ਦਾ। ਸਾਡੇ ਤਪੇ ਮੰਡੀ ਦੇ ਵਿੱਚ ਕੋਈ ਸੁਣਿਆ ਜਿਹੜੇ ਗੋਡੇ ਫਰੀ ਪੈਂਦੇ ਸੀ, ਸਾਡੇ ਦੂਰੋਂ ਸਾਰੇ ਪੰਜਾਬ ਚੱਲ ਕੇ ਆਉਂਦੇ ਤਪੇ ਮੰਡੀ 'ਚ ਗੋਡੇ ਪਾਉਣ ਲੋਕ। ਕੁੱਲ ਦਵਾਈ ਹੈਗੀ, ਸਾਡੇ ਘਰੇ ਫੋਨ ਕਰਦੇ ਨੇ ਜੀ ਸਾਡੀ ਦਵਾਈ ਆਈ ਪਈ ਆ, ਮੇਰੇ ਪਾਸ ਬੀਪੀ ਲੈਣਾ ਮੈਂ,
ਤੇ ਅੱਗੇ ਨਾਲੋਂ ਕਹਿੰਦਾ ਮਤਲਬ ਅੱਗੇ ਬਾਹਰੋਂ ਬਾਹਰ ਵੇਚ ਦਿੰਦੇ ਸੀਗੇ ਜੀ। ਹੁਣ ਆਪਾਂ ਨੂੰ ਦਵਾਈ ਬੂਟੀ ਮਿਲ ਤਾਂ ਰਹੀ ਹੈ ਨਾ ਜੀ। ਤੁਹਾਡੇ ਪਿੰਡ 'ਚ ਡਿਸਪੈਂਸਰੀ ਹੈ ਕੋਈ? ਹਾਂ ਹੈਗੀ ਹੈ ਜੀ। ਮੁਹੱਲਾ ਕਲੀਨਿਕ ਚੱਲੇ ਸੀ, ਮੁਹੱਲਾ ਕਲੀਨਿਕ ਨਹੀਂ ਬਹੁਤ ਵਧੀਆ ਦਵਾਈ ਮਿਲਦੀ ਹੈ, ਮੈਂ ਲੈ ਕੇ ਆਉਣਾ। ਜਦੋਂ ਮੈਂ ਕਿਹਾ ਵੀ ਲੇਟ ਵੀ ਹੋ ਜਾ, ਉਹ ਨਾਲ ਦੇ ਫੋਨ ਕਰ ਦਿੰਦੇ ਮੈਨੂੰ ਜੀ। ਮੁਹੱਲਾ ਕਲੀਨਿਕ ਬਣਾਈ ਨਹੀਂ ਜੀ, ਮੈਂ ਲੱਗ ਨਹੀਂ ਹੈਗਾ ਜੀ। ਹੈ ਨਹੀਂਗਾ? ਡਿਸਪੈਂਸਰੀ ਹੈ ਜੀ। ਡਿਸਪੈਂਸਰੀ ਆ ਪੁਰਾਣੀ? ਹਾਂ ਜੀ ਪੁਰਾਣੀ ਹੋਈ ਜੀ। ਮਤਲਬ ਕਿ ਜੀ ਹੁਣ ਉੱਥੇ ਕਹਿੰਦਾ ਮਤਲਬ ਅੱਗੇ ਨਾਲੋਂ ਪੂਰਾ ਬੈੱਡ ਬੂਡ ਲੱਗਿਆ ਵਾ, ਪੂਰਾ ਤੁਸੀਂ ਜਾ ਕੇ ਦੇਖ ਕੇ ਵੀ ਆਓ ਤੁਸੀਂ ਜਾ ਕੇ ਜੀ। ਅੱਗੇ ਨੂੰ ਕਹਿੰਦਾ ਮਤਲਬ ਬਹੁਤ ਸਹੂਲਤ ਆ ਜੀ, ਕੁੱਲ ਦਵਾਈ ਮਿਲਦੀ ਹੈਗੀ। ਕਿੰਨੇ ਬੰਦਿਆਂ ਨੂੰ ਨੌਕਰੀ ਮਿਲ ਗਈ ਤੁਹਾਡੇ ਪਿੰਡ 'ਚ? ਸਾਡੇ ਪਿੰਡ 'ਚ ਮਿਲ ਗਈ ਜੀ 3-4 ਬੰਦਿਆਂ ਨੂੰ ਮਿਲ ਗਈ ਜੀ। 3-4? ਹਾਂਜੀ ਹਾਂਜੀ। ਕਿਹੜੇ ਮਹਿਕਮੇ 'ਚ? ਇਹ ਪੁਲਿਸ ਮਹਿਕਮੇ ਜੀ ਹੋਈ, ਕਿਤੇ ਆਪਣਾ ਫਾਇਰ ਰੇਟ ਮਿਲੀ ਹੈ, ਮੁੰਡਾ ਫੌਜੀ ਹੈ, ਰਿਟਾਇਰ ਹੋਇਆ। ਤੇ ਬਾਕੀ ਪੁਲਿਸ ਮਿਲੀ ਹੈ ਜੀ। ਤੇ ਅੱਗੇ ਸਾਡੇ ਜੇ ਕੋਈ ਬੰਦੇ 10 ਲੱਖ ਬਾਦਲਾਂ ਨੂੰ ਦੇ ਕੇ, ਕੋਈ 5 ਲੱਖ ਦੇ ਕੇ, ਪਹਿਲਾਂ ਤਾਂ ਢਿੱਡ ਭਰਦੇ ਰਹੇ। ਆਪਣੀ ਸੁਰਤੀ ਤਾਂ ਲੱਗੇ ਹੀ ਨਹੀਂ। ਹਾਂ ਨਹੀਂ ਇੱਕ ਮਿਲੀ ਵੀ ਉਹ ਪੈਸੇ ਨਾਲ ਮਿਲੀ ਹੈਗੀ। ਹੁਣ ਜਿਹੜੇ ਭਰਤੀ ਹੋਏ ਨੇ ਜੀ ਉਹ ਫ੍ਰੀ ਹੋਏ ਬਿਲਕੁਲ। ਮੇਰੇ ਕੋਲ ਆਉਂਦੇ ਨੇ, ਮੈਂ ਬਾਹ ਵਾਸਤਾ ਮੇਰਾ ਬੈਲ ਦੇ ਮਕਸਦ ਮੈਂ ਸਾਰੇ ਪਿੰਡ ਦਾ ਲੈਣ ਰਸਤਾ ਉਹਨੂੰ ਪੁੱਛ ਲੈਣਾ ਵੀ ਤੁਸੀਂ ਪੈਸੇ ਦਿੱਤਾ ਕਿ ਨਹੀਂ ਦਿੱਤਾ। ਕਹਿੰਦੇ ਨਾ ਜੀ ਕੋਈ ਰੁਪਿਆ ਦਿੱਤਾ ਕਹਿੰਦੇ। ਹਾਂਜੀ ਹਾਂਜੀ। ਇਹ ਹੁਣੇ 4 ਭਰਤੀ ਹੋ ਗਏ, ਹਜੇ ਤਾਂ 3 ਸਾਲ ਬਾਕੀ ਪੈ ਰਹੇ ਜੀ। ਪੰਜਾਬ ਦੇ ਵਿੱਚ ਸਰਕਾਰ ਚੱਲੀ, ਸਰਕਾਰ ਦਾ ਮਾਹੌਲ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਬਦਲਾਅ ਦੀ ਨੀਤੀ ਲੈ ਕੇ ਸਰਕਾਰ ਆਈ ਸੀ, ਉਹਨਾਂ ਨੇ ਜੀ ਕੋਈ ਕੰਮ ਨਹੀਂ ਕੀਤੀ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਆ। ਨਹੀਂ ਕੋਈ ਨਹੀਂ ਕਹਿ ਰਿਹਾ, ਸਾਡੇ ਪਿੰਡ ਦਾ ਕੋਈ ਨਹੀਂ ਕਹਿ ਰਿਹਾ। ਉਧਰਲੀ ਸੱਤ ਨੇ ਕਹਿਤਾ ਹੋਊ ਜੀ, ਇੱਥੇ ਕਹਿਤਾ ਹੋਇਆ ਕਿਸੇ ਬੰਦੇ ਨੇ। ਤੇ ਸਾਡੇ ਤਾਂ ਪਾਰਟੀ ਉਧਰ ਹੈਗੀ ਉਹ, ਤੇ ਉਹਨਾਂ ਨੇ ਤਾਂ ਕੁਝ ਨਹੀਂ ਕਰਿਆ। ਉਹ ਤਾਂ ਪਹਿਲੇ ਨੂੰ ਹੀ ਮਾੜੇ ਰਹਿ ਗਏ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲੇ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਪਹਿਲਾਂ ਐ ਸੀਗਾ ਵੀ ਉਹ ਸਰਕਾਰਾਂ ਵੀ ਨਵੀਂ ਸਰਕਾਰ ਖਾਨੀ ਕਰੂ ਕੁਛ, ਉਹਨਾਂ ਨੇ ਰਾਬ ਨਹੀਂ ਕਰਿਆ। ਪਿਛਲੇ ਪਾਸੇ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਨੌਕਰੀਆਂ ਦਿੱਤੀਆਂ ਸਾਡੇ ਪਿੰਡ ਦੇ ਵਿੱਚ, 4-5 ਮੁੰਡੇ ਲੱਗੇ ਨੇ ਨੌਕਰੀ। ਨੌਕਰੀਆਂ ਕਿਹਨੂੰ ਦਿੱਤੀਆਂ ਉਹਨੇ? ਸਾਡੇ ਤਾਂ ਕੋਈ ਨੌਕਰੀਆਂ ਤਾਂ ਅੱਗੇ ਆਮ ਵੀ ਚੱਲੀ ਜਾਂਦੇ, ਜਿਹਦੇ ਲੱਗਦਾ ਮੁੰਡਾ ਲੱਗੀ ਜਾਂਦੇ, ਕੁੜੀ ਲੱਗਣੇ, ਨੌਕਰੀਆਂ ਤੇ ਲੱਗੀ ਮਿਲੀ ਜਾਂਦੀ। ਅੱਗੇ ਕਿਹੜਾ ਮਿਲਦੀਆਂ ਨਹੀਂ, ਇਹਨਾਂ ਨੇ ਕਿਹੜਾ ਬਾਹਲੀਆਂ ਲਾਤੀਆਂ, ਵਾਧੂ ਲਾਤੀਆਂ। ਹਾਂ ਉਹ ਤਾਂ ਚੱਲਦਾ ਹੀ ਆ। ਹੁਣ ਕੀ ਮਾਹੌਲ ਆ ਤੁਹਾਡੇ ਪਿੰਡ ਦਾ? ਕੀ ਮਾਹੌਲ ਆ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੇ? ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਪੂਰੇ ਪਿੰਡ ਦੇ ਵਿੱਚ ਜਿਹੜੇ ਪੋਲਿੰਗ ਬੂਥ ਵਗੈਰਾ ਲੱਗਣਗੇ ਸਰਕਾਰਾਂ ਦੇ? ਸਾਡੇ ਤਾਂ ਉਹ ਦੁਨੀਆ ਸਰਕਾਰਾਂ ਜਿਹੜੀਆਂ ਪਹਿਲਾਂ ਵਾਲੀਆਂ ਹੈਗੀਆਂ, ਉਹ ਸਰਕਾਰਾਂ ਚੰਗੀਆਂ ਲੱਗਦੀਆਂ ਹੁਣ ਸਾਨੂੰ। ਉਹੀ ਚੰਗੀਆਂ ਲੱਗਦੀਆਂ। ਮੋਟਰਾਂ, ਬਿਜਲੀ, ਪਾਣੀ ਦਾ ਜੋ ਕੰਮ ਕੀਤਾ ਸਰਕਾਰਾਂ ਨੇ ਵਧੀਆ ਕੀਤਾ। ਪਹਿਲਾਂ ਕੈਪਟਨ ਨੇ ਵੀ ਕੀਤਾ, ਬਾਦਲ ਨੇ ਬਹੁਤ ਵਧੀਆ ਕਰਿਆ। ਹੁਣ ਦੇਖ ਕੇ ਮਾਹੌਲ ਵੀ ਜਿਵੇਂ ਇਹਨਾਂ ਨੇ ਕੁਝ ਨਹੀਂ ਨਾ ਕਰਿਆ, ਤਾਂਹੀਓ ਫਿਰ ਐਂ ਵੀ ਹੁਣ ਉਹ ਚੰਗੇ ਲੱਗਦੇ ਨੇ। ਕਿੰਨੀ ਉਮਰ ਹੋ ਗਈ ਤੁਹਾਡੀ? ਕੀ ਨਾਮ ਆ? ਉਮਰ ਤਾਂ ਹੋ ਗਈ 60-65 ਹੋ ਗਈ। 60-65 ਸਾਲ। ਕੀ ਨਾਮ ਕੀ ਹੈ ਤੁਹਾਡਾ? ਹਰਪਾਲ ਹੈ। ਪੰਜਾਬ ਦੇ ਸਿਆਸੀ ਮੁੱਦਿਆਂ ਨੂੰ, ਸਿਆਸਤ ਨੂੰ ਕੀ ਕਹੋਗੇ ਜਿਹੜੀ ਹੁਣ ਚੱਲਦੀ ਹੈ ਇੱਥੇ? ਅਸੀਂ ਤਾਂ ਕੀ ਕਹਿਣਾ ਜੀ, ਅਸੀਂ ਤਾਂ ਇੱਥੇ ਬਸ ਸੱਥ ਵਾਲੇ ਹੀ ਆ। ਹਾਂ, ਸੱਥਾਂ 'ਚੋਂ ਹੀ ਸਿਆਸਤ ਚੱਲਦੀ। ਕਹਿਣਾ ਕਰਨਾ ਕੀ ਹੈ ਜੀ। ਪੰਜਾਬ ਦੇ ਜੋ ਨੌਜਵਾਨ ਨੇ ਉਹ ਕਹਿੰਦੇ ਕਿ ਖੁਸ਼ ਨੇ ਸਾਡੀ ਸਰਕਾਰ ਤੋਂ, ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਆ। ਹੈ ਦੇਖੋ, ਖੁਸ਼ ਆ ਤੁਸੀਂ? ਖੁਸ਼ ਹੋ ਹੁਣ ਵਾਲੀ ਸਰਕਾਰ ਤੋਂ? ਅਸੀਂ ਤਾਂ ਖੁਸ਼ ਹੀ ਆ। ਹੈ ਅਸੀਂ ਤਾਂ ਖੁਸ਼ ਹੀ ਆ। ਕਿੰਨੇ ਕੁ ਕੰਮ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ? ਕੰਮ ਤਾਂ ਖੜੇ ਹੋਏ ਆ ਜੀ। ਕੰਮ ਤਾਂ ਆ ਰਿਹਾ, ਉਹੀ ਪੁਰਾਣੀਆਂ ਵੀ ਨਹੀਂ ਖੜੀਆਂ। ਕੋਈ ਕਰਿਆ ਤਾਂ ਦਿੰਦਾ ਨਹੀਂ। ਨਾਲੇ ਕਹਿੰਦੇ ਖੁਸ਼ ਆ, ਕਰਿਆ ਤਾਂ ਹੈ ਨਹੀਂ ਕੁਛ। ਆ ਦੇਖ ਇੱਧਰ ਆ ਨਾਲੀਆਂ ਉਵੇਂ ਜ਼ਿਕਰ ਪਈਆਂ, ਕਿੱਥੇ ਪੈਣਾ ਵਧੀਆ ਬਣਾਈਆਂ ਹੋਣ। ਕੀ ਨਾਮ ਹੈ ਜੀ ਤੁਹਾਡਾ? ਭੋਲਾ ਸਿੰਘ ਹੈ ਜੀ। ਭੋਲਾ ਸਿੰਘ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ। ਹੋਰ ਤਾਂ ਕੀ ਦੇਖਣਾ। ਗਈਆਂ ਵਿੱਚ ਲੋਕ ਉਹ ਪਹਿਲਾਂ ਦਾ ਮਨਜ਼ੂਰ ਹੋਈਆਂ ਵੀਆਂ ਸੀ ਗਰੰਟਾਂ, ਉਹ ਲੱਗੀਆਂ। ਇਹ ਸਰਕਾਰ ਵੱਲੋਂ ਕੋਈ ਗਰੰਟ ਨਹੀਂ ਆਈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਚੱਲੀ ਜਾਂਦਾ। ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਘਰਾਂ ਦੀ ਬਿਜਲੀ ਦੇ ਬਿੱਲ ਵੀ ਮਾਫ ਹੋਏ ਨੇ, ਉਹ ਚੰਨੀ ਨੇ ਕਰਿਆ। ਹੁਣ ਵਾਲੀ ਸਰਕਾਰ ਫਿਰ ਕਾਹਦੇ ਤੇ ਟਾਰਾ ਮਾਰ ਰਹੀ ਆ? ਇਹ ਤਾਂ ਕਾਸੇ ਤੇ ਨਹੀਂ ਛਾਲਾ ਮਾਰਦੀ। ਛਾਲਾ ਮਾਰ ਗਾਹਾਂ ਨੂੰ ਬਿਠਾ, ਇਹਨਾਂ ਨੂੰ ਮੂਦੀ ਝਾਗਾਂ ਨੂੰ ਬਾਹਰ ਦਬਾ ਦਿਆਂਗੇ। ਸੰਗਰੂਰ ਦੇ ਵਿੱਚ ਲੋਕ ਸਭਾ ਦੀ ਸੀਟ ਤੋਂ ਲੜ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸਿਮਰਨਜੀਤ ਸਿੰਘ ਮਾਨ ਨੇ, ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਵੱਲੋਂ ਝੁੰਦਾ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੇ।
ਕਿਹੜੀ ਨੁਮਾਇੰਦਾ ਕਿਹੜਾ ਚੰਗਾ ਲੱਗਦਾ? ਦੇਖੋ ਜੀ ਹਜੇ ਲੋਕਾਂ ਦਾ ਕੋਈ ਮੂਡ ਬਣਿਆ ਨਹੀਂ, ਕੋਈ ਅਜੇ ਗੱਲ ਤਾਂ ਤੁਰਦੀ ਫਿਰਦੀ ਜੀ ਲੱਗਦੀ ਹੈ, ਤੇ ਇਹ ਨੇੜੇ ਜਾ ਕੇ ਨਰਾਲਾ ਹੋ ਜਾਂਦਾ ਕੰਮ ਵੀ ਆਹ ਅਸੀਂ ਹੁਣ ਜਦੋਂ ਮਾਨ ਸਾਹਿਬ ਬਣੇ ਆ ਉਦੋਂ ਅਸੀਂ ਗਏ ਤਾਂ ਅਸੀਂ ਆਏ ਸੀ ਵੀ ਅਕਾਲੀ ਦਲ ਦਾ ਅਸੀਂ ਪੋਲਿੰਗ ਵੀ ਲਾਇਆ, ਤੇ ਅੰਦਰ ਜਾ ਕੇ ਇਹੋ ਜਿਹਾ ਮਨ ਬਦਲ ਗਿਆ, ਅਸੀਂ ਮਾਨ ਨੂੰ ਪਾਤੀਆਂ। ਪੋਲਿੰਗ ਬੂਥ ਤੇ ਅਕਾਲੀ ਦਲ ਤੇ ਬੈਠੇ ਰਹੇ, ਬੂਥ ਤੇ ਅਕਾਲੀ ਦਲ ਦੇ ਤੇ ਬੈਠੇ ਲਾਇਆ, ਆਪ ਚਾਹ ਪਾਣੀ ਵੀ ਪਿਆਇਆ, ਪਾਣੀ ਦੇ ਕੈਂਪਰ ਵੀ ਮੰਗਾਏ। ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਊ ਤਾਂ ਝਾੜੂ ਹੀ ਲਿਜਾਊਗਾ, ਆਪਾਂ ਮਾਨ ਨੂੰ ਪਾ ਵੀ ਉਹ ਝਾੜੂ ਦੀ ਸਰਕਾਰ ਹੈ, ਵੀ ਮਾਨ ਨੂੰ ਪਾਓ। ਲੋਕ ਉੱਥੇ ਬਦਲ ਗਏ, ਮਾਨ ਜਿੱਤ ਗਿਆ ਵੀ ਆਪਾਂ ਚੱਲ ਇਹ ਪੁਰਾਣਾ ਬੰਦਾ ਕੁਛ ਖਬਰ ਹੈ ਦੇ ਵੀ ਕਰ ਵੀ ਦਿੰਦਾ ਕੰਮ, ਤਾਂ ਇਹ ਕਰ ਦਿੰਦਾ ਘਰ ਦੇ ਗਿਆ ਕੁਛ। ਜੇ ਲੋਕ ਜੇ ਜਾਣ ਫੇਰ ਹੀ ਦਿੰਦੇ ਆ, ਜਦੋਂ ਪੰਚਾਇਤ ਹੀ ਨਹੀਂ, ਸਾਡੇ ਸਰਪੰਚ ਹੀ ਨਹੀਂ ਸੀ ਚੱਜਦਾ, ਨਾ ਕਿਸੇ ਦੇ ਰੌਲੇ 'ਚ, ਨਾ ਥਾਣੇ 'ਚ, ਨਾ ਕਿਤੇ ਹੋਰ, ਬਸ ਉਦੋਂ ਪੁੱਛ ਚੱਕੀ ਹੁੰਦੀ ਆ ਵੀ ਆਪਾਂ ਛੇਤੀ ਸਰਪੰਚ ਬਣੀਏ। ਇਹਦੀ ਗੱਲ ਕਰਾਉਣੀ ਹੈਗੇ ਹੁਣ ਦੀ ਸਥਿਤੀ ਕੀ ਹੈਗੀ ਜਿਹੜੀ ਇਸ ਵਕਤ ਦੀ ਸਥਿਤੀ ਆ? ਸੱਥਾਂ ਦੇ ਵਿੱਚੋਂ ਸਰਕਾਰ ਕਹਿੰਦੇ ਚੱਲਦੀ ਹੁੰਦੀ ਆ, ਤੇ ਜਿਹੜੀ ਸੱਥ ਹੁੰਦੀ ਆ ਉਹ ਮਿੰਨੀ ਪਾਰਲੀਮੈਂਟ ਹੁੰਦੀ ਆ। ਹਾਂਜੀ। ਤੇ ਹੁਣ ਦੀ ਸਥਿਤੀ ਕੀ ਹੈਗੀ? ਅਸੀਂ ਤਾਂ ਜੀ ਦੇਖੋ ਇਹੀ ਸੋਚਿਆ ਵੀ ਜੇ ਅਕਾਲੀ ਦਲ ਆ ਜੇ ਤਾਂ ਚੰਗੀ ਗੱਲ ਹੈ ਲੋਕਾਂ ਵਾਸਤੇ, ਜੇ ਉਹਨਾਂ ਨੂੰ ਕਹਾਂਗੇ ਵੀ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਹੁਣ ਤੁਸੀਂ ਤਪੇ ਨੂੰ ਜਾਓਗੇ ਸੜਕ ਦੇਖ ਲਓ, ਐਡੇ ਐਡੇ ਖੱਡੇ ਅੱਧੇ ਘੰਟੇ 'ਚ ਜਾਓਗੇ ਜਾਂ ਗੱਡੀ ਖੜਕੂਗੀ। ਅਕਾਲੀ ਦਲ ਚਾਹੁੰਦੇ? ਹਾਂ ਜੀ, ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੋਂ ਸਾਡੇ ਪਿਓ ਦਾਦਾ ਵੀ ਅਕਾਲੀ ਦਲ ਨੂੰ ਵੋਟ ਪਾਉਂਦਾ ਸੀ, ਇਤਕੀ ਮਾਨ ਨੂੰ ਪਾਈ ਹੈ ਕੇਰਾਂ ਪਿੱਛੇ ਨਹੀਂ, ਸਾਡੀ ਵੋਟ ਤੱਕੜੀ ਨੂੰ ਜਾਂਦੀ ਹੈ। ਪਰ ਵਿਰੋਧੀ ਕਹਿੰਦੇ ਕਿ ਇਹਨਾਂ ਨੇ ਤਾਂ ਪੰਜਾਬ ਲੁੱਟਿਆ, ਪੰਜਾਬ ਬਚਾਉਂਦੇ ਫਿਰਦੇ ਆ। ਕਈਵੇਂ ਬੁੱਟੇ ਲੁੱਟਿਆ, ਉਧਰਲੇ ਬੰਦੇ ਉਹ ਪਾਰਟੀ ਝਾੜੂ ਵਾਲਿਆਂ ਦੀ ਹੈ, ਨਵੀਂ ਮੜੀਹਰ ਹੈ ਜਿਹੜੀ, ਉਹ ਕਹਿੰਦੇ ਆ, ਅਸੀਂ ਤਾਂ ਕੋਈ ਨਹੀਂ ਕਹਿੰਦੇ। ਲੋਕਾਂ ਨੂੰ ਇਹੀ ਸੀ ਖੁੱਲ੍ਹ ਦਿੱਤੀ, ਅਗਲਾ ਆਪਦਾ ਖਰਚਾ ਕਰਿਆ, ਮੋਟਰ ਲਾਤੀ, ਭਾਵੇਂ ਟਿੱਬੇ 'ਚ ਲੋਕਾਂ ਦਾ ਟਿੱਬੇ ਮਾਤ ਕਰਤੇ, ਜੀਰੀਆਂ ਹੁੰਦੀਆਂ ਨੇ ਉੱਥੇ ਟਿੱਬਿਆਂ ਤੇ, ਜਿੱਥੇ ਭਾਵੇਂ ਨਾ ਕੋਈ ਮੂੰਗਫਲੀ ਵੀ ਨਹੀਂ ਸੀ ਹੁੰਦੀ, ਨਾਲੇ ਮਾਰੂ ਖੇਤੀ ਹੈ। ਹੁਣ ਉੱਥੇ ਭਾਵੇਂ ਫਸਲ ਧੱਕਾ ਦਿੱਤੀ ਹਲਦੀ ਆ ਉਸੇ ਟਿੱਬਿਆਂ ਤੇ, ਰੇਤਾ ਚੱਕਣ ਦੇ ਸਾਧਨ ਸੀ, ਡੋਲੂ ਕਰਾ ਕੇ ਬਸ ਲੋਕਾਂ ਨੇ ਪਰਤਾਂ ਪਿੰਡਾਂ 'ਚ ਪੈ ਗਈਆਂ, ਰੇਤਾ ਚੱਕਿਆ ਗਿਆ, ਵਾਹਣ ਬਣ ਕੇ। ਪਾਣੀ ਦੀ ਖੇਤੀ ਹੈ ਜਿਹੜੀ ਚੌਲਾਂ ਦੀ ਹੈ, ਉਹ ਪਾਣੀ ਇਹਨਾਂ ਨੇ ਫ੍ਰੀ ਦੇਤਾ। ਤਾਂ ਅਸੀਂ ਅੱਜ ਦਾ ਦਿਨ ਸੀ ਜੋ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਨੇ। ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਆਸਾਂ ਉਮੀਦਾਂ ਕੀ ਨੇ, ਤਾਂ ਉਹ ਅਸੀਂ ਤੁਹਾਡੇ ਸਨਮੁਖ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾਇਆ ਜਾਵੇ ਤੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਣ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ ਸਾਨੂੰ। ਕਿਹੜੀ ਸਰਕਾਰ ਚੰਗੀ ਲੱਗਦੀ ਰਹੀ ਆ ਹੁਣ ਤੱਕ? ਸਰਕਾਰਾਂ ਦੁੰਨੀ ਪਹਿਲਾਂ ਤਾਂ, ਹੁਣ ਤਾਂ ਦੁੰਨੀ ਚੰਗੀਆਂ ਲੱਗਦੀਆਂ, ਪਹਿਲਾਂ ਦੁੰਨੀ ਮਾੜੀਆਂ ਲੱਗਦੀਆਂ ਸੀਗੀਆਂ। ਕਿਵੇਂ? ਇਹਨਾਂ ਨੂੰ ਦੇਖ ਕੇ ਵੀ ਹੁਣ ਚੰਗੀਆਂ ਲੱਗਣ ਲੱਗ ਗਈਆਂ। ਜੋ ਸਿਆਸਤ ਨੂੰ ਦੇਖਦੇ ਹੋ, ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਇੱਕ ਤਾਂ ਬਿੱਲ ਮਾਫ ਹੋਏ ਨਾ, ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ। ਨਹੀਂ ਜੀ, ਚੰਨੀ ਨੇ ਕਿਤਾ ਜਿਹਦੇ 'ਚ ਬਿੱਲ ਪਾਉਣ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ। ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮਕਾਰ ਹੋਏ ਨੇ? ਮੈਂ ਤਾਂ ਜੀ ਆਪਦੇ ਅੱਖਾਂ ਨਾਲ ਰੋੜੀ ਲੱਗੀ ਨਹੀਂ ਦੇਖੀ, ਇੱਕ ਬਜਰੀ ਦੀ, ਹੋਰ ਤਾਂ ਕੀ ਦੇਖਣਾ ਹੈ। ਕਹਿੰਦੇ ਮੋਟਰਾਂ ਦੇ ਬਿੱਲ ਮਾਫ ਕਰਤੇ। ਉਹ ਤਾਂ ਜੀ ਬਾਦਲ ਸਾਹਿਬ ਨੇ ਕੀਤੇ ਆ, ਉਹ ਉਵੇਂ ਹੀ ਚੱਲੀ ਜਾਂਦਾ, ਉਹ ਤਾਂ ਉਹ ਕਰ ਗਏ ਕੰਮ ਪਹਿਲਾਂ ਹੀ। ਨਸ਼ਾ ਕਿੰਨਾ ਕੁ? ਜੇ ਮੈਥੋਂ ਨਾ ਕਹਾਉਂ ਤਾਂ ਚੰਗਾ ਹੈ। ਨਹੀਂ ਤੁਸੀਂ ਕਹਿ ਦਿਓ। ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਗੋਰੇ ਤਾਂ ਕਰਦੇ, ਹੁਣ ਕਾਲੇ ਆ ਗਏ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨੇ ਕਹਿੰਦਾ ਕਾਲਿਆਂ ਨੂੰ, ਕੁਛ ਕਾਲੇ ਆ ਗਏ, ਕਾਲਿਆਂ ਨੇ ਸਾਨੂੰ ਛਿੱਲਤਾ ਜਮਾਇਆ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ। ਫਿਰ ਬਦਲਾਅ ਕੀ ਹੋਇਆ? ਉਹ ਵੀ ਤਾਂ ਗੱਲ ਆ।
ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲਾ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਵੀ ਤਾਂ ਭੁੱਖੇ ਮਰ ਲਾਤੇ ਲੋਕ ਤਾਂ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰ ਦਾ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡਾਂ ਦੇ ਵਿੱਚ ਨਿਕਲੇ ਹੋਏ ਹਾਂ। ਪਿੰਡਾਂ ਦੀਆਂ ਜਿਹੜੀਆਂ ਕਿ ਸੱਥਾਂ ਦੇ ਵਿੱਚੋਂ ਗੱਲਾਂ ਬਾਤਾਂ ਨੇ ਉਹ ਸੁਣ ਰਹੇ ਹਾਂ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਦਾ ਰੁਝਾਨ ਆ, ਕਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਨੂੰ ਲੋਕ ਵੋਟਾਂ ਪਾਉਣਗੇ, ਤਾਂ ਅਸੀਂ ਉਹ ਸਾਰੀਆਂ ਮੁਲਾਕਾਤਾਂ ਅੱਜ ਸੰਗਰੂਰ ਹਲਕੇ ਦੇ ਲੋਕ ਸਭਾ ਦਾ ਹਲਕਾ ਪੈ ਜਾਂਦਾ ਸੰਗਰੂਰ, ਤਾਂ ਉੱਥੋਂ ਦੀਆਂ ਸੱਥਾਂ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲ ਕਰਾਂਗੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਲੋਕ ਇਹ ਚਾਹੁੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਸਾਡੀ ਮੁਆਵਜ਼ੇ ਦੀ ਜਿਹੜੀ ਕਿ ਭਰਪਾਈ ਆ ਉਹ ਵੱਧ ਦਿੱਤੀ ਆ। ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੀ ਕਿ ਇੱਥੋਂ ਦੀਆਂ ਸੱਥਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪਿੰਡਾਂ ਦੀਆਂ ਸੱਥਾਂ ਵੱਲ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਬਣਨ ਤੋਂ ਬਾਅਦ ਬਣੀਆਂ ਨੇ? ਨਵੀਆਂ ਸਹੂਲਤਾਂ ਕੀ ਆ ਗਈਆਂ? ਨਵੀਆਂ ਸਹੂਲਤਾਂ ਜੀ ਇੱਕ ਤੀ ਲਾ ਲਓ ਤੁਸੀਂ। ਚਲਾ ਤਾਂ ਪਿੰਡੀ 'ਚ ਇੱਥੇ ਤਾਂ ਸਾਡਾ ਸਰਪੰਚ ਹੈ ਨਹੀਂ ਦੀ ਕੰਮ ਦਾ। ਪਿੰਡ ਜਾ ਕੇ ਦੇਖੋ ਸਹੂਲਤ ਉਹ ਕਿਹੜੀ ਬਣਾਈ ਨਹੀਂ ਜਾਂਦੇ। ਕੁੱਲ ਗੰਦ ਕੱਢਦਾ ਉਹਨੇ, ਕੁੱਲ ਬੀਹੀ ਚੋਂ, ਕੁੱਲ ਰਾਹ ਚੋਂ, ਕੁੱਲਾ ਪਾਣੀ ਦਾ ਸਾਧਨ ਕਰੀ ਜਾਂਦੇ ਗੰਦੇ ਦਾ ਚੱਕਣ ਦਾ। ਖੂਖਾ ਲਾ ਕੇ ਵਧੀਆ ਚੰਗੇ ਬੈਠਣ ਨੂੰ ਮੁੰਡਿਆਂ ਦੇ ਪਾਰਕ ਬਣਾਤੇ ਜਿੱਥੇ ਬੁੜੇ ਆਦਮੀ ਬਹਿੰਦੇ ਨੇ। ਇੰਨੀਆਂ ਜਿਹੀਆਂ ਗੱਲਾਂ ਹੀ ਹੁੰਦੀਆਂ। ਕੱਲੇ ਨੂੰ ਤਾਂ ਕਿਸੇ ਨੂੰ ਕੋਈ ਮਿਲਣ ਨਹੀਂ ਲੱਗਿਆ। ਬਸ ਨਸ਼ਾ ਕਿੰਨਾ ਕੁ? ਨਸ਼ਾ ਤਾਂ ਜਾਂਦੇ ਹੀ ਨਹੀਂ। ਜਿਹਨੇ ਖਾਣਾ ਹੈ ਉਹ ਤਾਂ ਮਿਲ ਹੀ ਜਾਂਦਾ, ਕਿੱਥੋਂ ਲਿਆਵੇ ਜੇ ਕਿ ਨਹੀਂ। ਮੁੰਡੇ ਮਰ ਰਹੇ ਨੇ। ਸਾਡੇ ਨਾਲ ਸਾਈਡਾ ਨਹੀਂ ਹੈ। ਸਾਡੇ ਗਵਾੜ 'ਚ ਤਾਂ ਪੂਰਾ ਵੀ ਨਹੀਂ। ਉਹ ਪਿੰਡ 'ਚ ਜੇ ਕੋਈ ਹੋਏ ਇੱਕ ਦੋ ਮੁੰਡੇ ਆਪਾਂ ਕਹਿ ਨਹੀਂ ਸਕਦੇ, ਪਰ ਹੈ ਨਹੀਂ ਸਾਡੇ ਨਾਲ। ਸਾਡੇ ਨਾਲ ਸਾਈ ਨਹੀਂ ਇਹਨਾਂ ਜੀ। ਕੀ ਮਾਹੌਲ ਕੀ ਆ ਜੋ ਸਰਕਾਰ ਦੀ ਜੋ ਸਿਆਸਤ ਨੂੰ ਦੇਖਦੇ ਹੋ? ਸਿਆਸਤ ਦੇ ਵਿੱਚ ਕਹਿੰਦੇ ਕਾਫੀ ਬਦਲਾਅ ਹੋਇਆ ਗਿਆ ਇਸ ਵਾਰ। ਹੋਇਆ ਜੀ ਬਦਲਾਅ ਤਾਂ। ਕੀ ਬਦਲਾਅ ਦੇਖਿਆ? ਬਦਲਾਅ ਤਾਂ ਇੱਕ ਤਾਂ ਜੀ ਜਿਹੜੇ ਚਲੋ ਠੀਕ ਆ, ਵਿਰੋਧੀ ਪਾਰਟੀਆਂ ਹਰੇਕ ਨੂੰ ਨਿੰਦਦੀਆਂ ਹੁੰਦੀਆਂ, ਡੋਡੀ ਤਾਂ ਉਹਨਾਂ ਦਾ ਹੱਕ ਹੀ ਬਣਦਾ ਨਿੰਦਣ ਦਾ। ਇਹ ਨਿੰਦੂ ਵੋਟ ਫੇਰ ਹੀ ਪਊਗੀ, ਨਹੀਂ ਵੋਟ ਕਿੱਥੋਂ ਪਊਗੀ? ਹਾਂ, ਅਸੀਂ ਵੀ ਆਪ ਵੀ ਦੀ ਇੱਥੇ ਜਿਹੜੇ ਦੂਜੇ ਨੂੰ ਦੂਜਾ ਕਹੀ ਆਏ ਆ। ਤੇ ਵੀ ਜਿਹੜਾ ਇੱਕ ਤਾਂ ਬਿੱਲ ਮਾਫ ਹੋਏ ਨਾ, ਸਾਲ ਹੋ ਗਿਆ ਪੂਰਾ ਬਿੱਲ ਮਾਫ, 2 ਸਾਲ ਹੋ ਗਏ ਬਿੱਲ ਨਹੀਂ ਆਇਆ। ਉਸ ਤੋਂ ਬਾਅਦ ਕੋਈ ਵੀ 600 ਯੂਨਿਟ ਮਾਫ ਆ। ਜੇ ਉੱਤੇ ਮਚਾ ਦਿੰਦੇ ਉਹਦਾ ਆਉਂਦਾ। ਨਾਲੇ ਕਹਿੰਦੇ ਚੰਨੀ ਸਾਹਿਬ ਕਰਕੇ ਗਏ ਸੀ ਉਹ। ਨਹੀਂ ਜੀ, ਚੰਨੀ ਨੇ ਕਿਤੇ 3 ਰੁਪਏ ਯੂਨਿਟ ਰੇਟ ਘਟਾਇਆ, ਚੰਨੀ ਨੇ ਮਾਫ ਨਹੀਂ ਕੀਤੀ। ਇਹ ਨਹੀਂ ਲੱਗਦਾ ਹੈਗਾ ਵੀ ਫ੍ਰੀ ਦੀ ਇੱਕ ਚੱਸ ਜੀ ਪੈ ਗਈ ਆ ਵੀ ਫ੍ਰੀ? ਉਹ ਪਏਗੀ ਜੀ, ਸਭ ਨੂੰ ਪਏਗੀ। ਸਭ ਨੂੰ ਫ੍ਰੀ ਚਾਹੀਦਾ? ਹਾਂ, ਫ੍ਰੀ ਪਏਗੀ। ਸਰਕਾਰਾਂ ਚੱਲਣਗੀਆਂ ਵੀ ਕਿੱਥੋਂ ਜਦੋਂ ਫ੍ਰੀ ਦੇਈਏ ਆਪਾਂ। ਤੁਹਾਡੇ ਪਿੰਡ ਦੇ ਵਿੱਚ ਤਾਂ ਬੱਸ ਵੀ ਨਹੀਂ ਆਉਂਦੀ? ਬੱਸ ਆਉਂਦੀ ਨਹੀਂ, ਇੱਕ ਟਾਈਮ ਆਉਂਦੀ। ਬਦਲਾਅ ਕੀ ਹੋਇਆ? ਉਹ ਤਾਂ ਪਹਿਲਾਂ ਤੋਂ ਵੀ ਨਹੀਂ ਆਉਂਦੀ ਬੱਸ। 8 ਵਜੇ ਆਉਂਦੀ ਹੈ ਇੱਕ ਰੋਡਵੇਜ਼ ਬੱਸ, ਤੇ ਇੱਕ ਟਾਈਮ ਆਉਂਦੀ ਆ। ਫਿਰ ਬਦਲਾਅ ਕੀ ਹੋਇਆ? ਉਹੀ ਤਾਂ ਗੱਲ ਆ। ਬਦਲਾਅ ਤਾਂ ਬਸ ਆਹੀ ਜਿਹੜੇ ਮਾਫੀ ਚ ਕੀਤੀ ਆ, ਤੇ ਨੌਕਰੀਆਂ ਕੁਛ 40-50 ਹਜ਼ਾਰ ਰੁਪਏ ਦਿੱਤੀ ਆ ਨੌਕਰੀ 50 ਹਜ਼ਾਰ। ਬਸ ਇਹ ਹੋਇਆ ਵੀ ਉਹਦੇ ਪੈਸੇ ਨਹੀਂ ਲੱਗੇ। ਜਿਹੜੇ ਸਾਡੇ ਪਿੰਡੋਂ ਵੀ ਇੱਕ ਦੋ ਮੁੰਡੇ ਰਹੇ ਹੈਗੇ, ਉਹਦੇ ਕੋਈ ਪੈਸਾ ਨਹੀਂ ਲੱਗਿਆ ਮੈਰਿਟ ਦੇ ਆਧਾਰ ਤੇ। ਕਿਹੜੀ ਨੌਕਰੀ 'ਚ ਗਏ ਨੇ? ਆਪਣਾ ਚੰਡੀਗੜ੍ਹ ਮੋਹਾਲੀ ਉਹਨਾਂ ਮੁੰਡਾ ਗਿਆ ਸਾਡੇ, ਮੈਨੂੰ ਇਹ ਨਹੀਂ ਪਤਾ ਕਿਹੜੀ ਨੌਕਰੀ ਗਿਆ ਉਹਨਾਂ ਦਾ। ਢਿੱਲੂ ਦਾ ਉਹ ਪਰਲੇ ਪਾਸੇ ਸਿੱਖਾਂ ਦੇ ਵੱਜਦਾ, ਉਹਨਾਂ ਦਾ ਮੁੰਡਾ ਗਿਆ ਮੋਹਾਲੀ। ਜਿਹੜਾ ਪੜ੍ਹਾਈ ਦੇ ਹਿਸਾਬ ਤੇ ਪੈਸਾ ਨਹੀਂ ਲੱਗਿਆ ਜਿਵੇਂ ਪਹਿਲਾਂ ਪੈਸਾ। ਤੁਹਾਡੇ ਪਿੰਡ 'ਚ ਸਕੂਲ ਕਿੱਥੋਂ ਤੱਕ ਦਾ? ਸੈਕੰਡਰੀ ਸਕੂਲ ਹੈਗਾ? ਹਾਂ, 12ਵੀਂ ਦੀ ਬੋਰਡ ਬਣਿਆ ਹੋਇਆ? ਹਾਂ। ਪੇਪਰ ਇੱਥੇ ਹੁੰਦੇ? ਨਾ, ਪੇਪਰ ਤਾਂ ਹੁੰਦੇ ਜੀ। ਹੈ ਪੇਪਰ ਤਾਂ ਹੁੰਦੇ ਆ ਸਾਰੇ। ਸਾਡੇ ਟੀਚਰ ਪੂਰੇ ਆ। ਹੋਰ ਪੂਰਾ ਮੁਹੱਲਾ ਕਲੀਨਿਕ ਹੈ? ਮੁਹੱਲਾ ਕਲੀਨਿਕ ਨਹੀਂ, ਹਜੇ ਉਦਘਾਟਨ ਨਹੀਂ ਕੀਤਾ, ਉਦੋਂ ਬਣਾਇਆ ਪਿਆ। ਬਿਲਡਿੰਗ ਨਵੀਂ ਬਣਾਈ ਹੈ ਜਾਂ ਪੁਰਾਣੀ ਬਿਲਡਿੰਗ ਦੀ ਉਦਘਾਟਨ? ਨਹੀਂ, ਬਣਾਈ ਹੈ ਜੀ, ਕਮਰਾ ਨਾਲ ਪਾਇਆ ਵੀ ਇੱਕ। ਸਾਡੇ ਪੁਰਾਣੇ ਹਸਪਤਾਲ 'ਚ ਹੀ ਬਣਿਆ ਜੀ। ਨਸ਼ਾ ਕਿੰਨਾ ਕੁ ਪਿੰਡ 'ਚ? ਨਸ਼ਾ ਤਾਂ ਜੀ ਸਾਡੇ ਤਾਂ ਕੋਈ ਚਿੱਟਾ ਤਾਂ ਸਾਡੇ ਹੈ ਨਹੀਂ। ਜੀਭ ਵਾਲੀ ਗੋਲੀ? ਜੀਭ ਵਾਲੀ ਗੋਲੀ ਤਾਂ ਜਿਹੜੇ ਖਾਂਦੇ ਉਹ ਤਾਂ ਖਾਂਦੇ ਜਾਂਦੀ ਨੂੰ।
ਬੰਦੇ ਜਾਂਦੇ ਨੇ, ਵਿੱਚੋਂ 10-20 ਬੰਦੇ ਜਾਂਦੇ ਹੀ ਹੋਣਗੇ। ਆਪਾਂ ਕਰਦੇ ਨਹੀਂ, ਆਪਾਂ ਨੂੰ ਪਤਾ ਨਹੀਂ ਇਸ ਲੁੱਟ ਖੋਹ ਕਿੰਨੀ ਕੁ ਹੁੰਦੀ ਹੈ? ਲੋਟਿਆਂ ਦੇ ਤਾਰਾਂ ਵੱਢ ਕੇ ਲੈ ਜਾਂਦੇ ਆ ਤੁਹਾਡੇ ਪਿੰਡ ਦੇ? ਤਾਰਾਂ ਲੈ ਜਾਂਦੇ ਜੀ, ਟਿੱਬਿਆਂ ਦੇ ਵਿੱਚ ਤਾਰਾਂ ਲੈ ਜਾਂਦੇ ਜੀ। ਉਹ ਕਿਸੇ ਦਾ ਟਰਾਂਸਫਾਰਮ ਲੈ ਗਏ, ਕਿਸੇ ਦੇ ਤਾਰਾਂ ਲੈ ਗਏ, ਇਹ ਹੁੰਦੇ ਜੀ। ਇਹ ਸਾਰਾ ਕੁਝ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ? ਪਹਿਲਾਂ ਵੀ ਹੁੰਦਾ ਸੀ ਜੀ, ਹੁਣ ਵੀ ਹੁੰਦਾ। ਫਿਰ ਬਦਲਾਅ ਕਿੱਥੇ ਹੋਇਆ? ਬਦਲਾਅ ਤਾਂ ਬਸ ਇਹ ਦੋ ਚੀਜ਼ਾਂ ਦਾ ਤਿੰਨਾਂ ਦਾ ਹੀ ਹੋਇਆ ਵੀ ਜਿਹੜਾ ਆਪਣਾ ਜਿਸ ਤਾਂ ਵੀ ਆਹ ਬਿੱਲ ਹੁਣ ਸਾਰਿਆਂ ਨੂੰ ਆਪ ਨੇ, ਪਹਿਲਾਂ ਸੀਗੇ BPL ਵਾਲਿਆਂ ਨੂੰ ਆਪ ਕਰਦੇ, ਤੇ ਇੱਕ ਹੋਇਆਗਾ ਵੀ ਇਹ ਜਿਹੜੀਆਂ ਨੌਕਰੀਆਂ ਉਹਦੇ ਵਿੱਚ ਪੈਸਾ ਨਹੀਂ ਲੱਗਦਾ, ਪੜ੍ਹਾਈ ਦੇ ਹਿਸਾਬ ਦੇ ਜਵਾਬ ਜਾਂਦੇ। ਕਹਿੰਦੇ ਕਣਕ ਮਿਲ ਨੂੰ ਹਟ ਗਈ ਗਰੀਬਾਂ ਨੂੰ? ਮਿਲੀ ਆ ਜੀ, ਪਿੱਛੇ ਮਿਲੀ ਆ। ਤੁਹਾਡੇ ਪਿੰਡ 'ਚ ਮਿਲੀ ਆ? ਮਿਲੀ ਆ ਜੀ, ਮਿਲੀ ਆ। ਮੈਂ ਬਣਦੇ ਦੇਖ ਕੇ ਆਈ। ਇਹ ਨਹੀਂ ਪਤਾ ਵੀ ਕਾਰਡ ਕੱਟਿਆ ਨਾ ਕੱਟਿਆ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਬਾਰੇ ਜੀ। ਮਿਲਦੀ ਦੇਖ ਕੇ ਆ ਮੈਂ। 1000 ਰੁਪਇਆ ਮਿਲ ਗਿਆ ਬੁੜੀਆਂ ਨੂੰ? ਨਾ ਜੀ, ਮਿਲਿਆ ਨਹੀਂ। ਮਿਲਿਆ ਨਹੀਂ? ਲਾਂਭਾ ਹੈ ਸਰਕਾਰ ਸਿਰ? ਲਾਂਭਾ ਤਾਂ ਹੈਗਾ ਵੀ ਜਿਹੜਾ ਵਾਅਦਾ ਕਰਿਆ ਸੀਗਾ ਅਜੇ ਪੂਰਾ ਨਹੀਂ ਕੀਤਾ। ਹਾਂ, ਜਦੋਂ ਕਰ ਦੂ ਉਦੋਂ ਲਾਂਭਾ ਲੈ ਜੂ। ਹਾਂ। ਪਿੰਡ ਦੇ ਵਿੱਚ ਕੋਈ ਕੰਮ ਹੋਇਆ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਹੋ ਹੀ ਜਾਂਦੇ ਆ ਜੀ ਕੰਮ ਤਾਂ। ਹੁਣ ਤੱਕ ਕਿੰਨੇ ਕੁ ਕੰਮ ਹੋ ਗਏ ਨੇ ਤੁਹਾਡੇ ਪਿੰਡ ਦੇ ਵਿੱਚ? ਕੰਮ ਸਾਡੇ ਕੰਮ ਤਾਂ ਹਜੇ ਇੱਕ ਤਾਂ ਪਹਿਲਾਂ ਲਾਇਬ੍ਰੇਰੀ ਬਣੀ ਆ, ਇਹ ਝਾੜੂ ਵਾਲਾ ਬਣੀ, ਉਹਦੀ ਨੀਂਹ ਰੱਖ ਗਿਆ ਜੀ, ਉਹ ਬਣ ਗਈ, ਤਿਆਰ ਹੋ ਗਈ। ਹੁਣ ਕੀ ਚਾਹੁੰਦੇ ਹੋ ਵੀ ਹੋਰ ਕਿੰਨੇ ਕੁ ਕੰਮ ਚਾਹੀਦੇ ਨੇ ਪਿੰਡ ਨੂੰ? ਕੀ ਕੁਛ ਆ ਜਿਹੜਾ ਕੰਮ ਤਾਂ ਜੀ ਹੁਣ ਮੁੱਕਦੇ ਨਹੀਂ ਹੁੰਦੇ ਕੰਮ ਤਾਂ ਜੱਟਾਂ ਦੇ, ਆਹ ਵੀ ਹੋ ਜੇ ਆਹ ਵੀ ਹੋ ਜੇ, ਕੰਮ ਤਾਂ ਜੱਟਾਂ ਦੇ ਮੁੱਕਦੇ ਨਹੀਂ ਹੁੰਦੇ। ਸਹੂਲਤ ਪਰ ਅਸੀਂ ਇਹ ਭਾਲਦੇ ਹਾਂ ਵੀ ਸਾਡੇ ਕਾਲਜ ਕੁੜੀਆਂ ਦਾ ਮਤਲਬ ਕਾਲਜ ਹਸਪਤਾਲ ਇਹ ਹੋਣੇ ਚਾਹੀਦੇ ਨੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ। ਹਜੇ ਹਸਪਤਾਲ ਦਾ ਸਾਨੂੰ ਕਿਤੇ ਦੱਸੇ ਨਹੀਂ, ਆਇਆ ਨਹੀਂ ਪਿੰਡ 'ਚ ਹਸਪਤਾਲ ਹੈ ਨਹੀਂ ਤੁਹਾਡੇ? ਛੋਟਾ ਜਿਹਾ ਹਸਪਤਾਲ ਆ ਪਹਿਲਾਂ ਦੀ ਆ ਉਹ। ਕਿਹੜੀ ਸਰਕਾਰ ਵੇਲੇ ਦਾ ਉਹ ਤਾਂ ਮੈਨੂੰ ਲੱਗਦਾ ਕਾਲੀਆਂ ਵੇਲੇ ਦੀ ਆ। ਕਾਲੀ ਵੀ ਪਹਿਲਾਂ ਉਹ ਤਾਂ ਪਹਿਲਾਂ ਪੰਚਾਇਤ ਘਰ ਹਾਂ ਛੋਟਾ ਜਿਹਾ ਛੋਟਾ ਹਸਪਤਾਲ ਆ। ਹਾਂਜੀ ਹਾਂਜੀ। ਕੀ ਨਾਮ ਆ ਬਾਬਾ ਜੀ? ਨਾ ਤਾਂ ਜੀ ਮੇਰਾ ਛੋਟਾ ਹੈ। ਅੱਛਾ, ਉਮਰ ਲੰਬੀ ਆ ਹਨਾ? ਰੌਲੇ ਤੋਂ ਪਹਿਲਾਂ ਮੇਰਾ ਨਾਮ ਸੀ ਹਦੀਸ ਮੁਹੰਮਦ। ਅੱਛਾ। ਉਦੋਂ ਬਾਅਦ ਫਿਰ ਅਸੀਂ ਦੋ ਭਰਾ ਰਹਿ ਗਏ, ਫਿਰ ਛੋਟਾ ਹੀ ਪੱਕ ਗਿਆ, ਮੈਂ ਛੋਟਾ ਸੀ। ਤੇ ਪਿੰਡ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਸਰਕਾਰਾਂ ਦੇ ਵੱਲੋਂ ਜੋ ਤੁਹਾਡੀ ਉਮਰ ਕਾਫੀ ਹੈਗੀ, ਜਿਵੇਂ ਤੁਸੀਂ 1947 ਦਾ ਹੱਲਾ ਗੁੱਲਾ ਦੇਖਿਆ, ਉਸ ਤੋਂ ਬਾਅਦ ਕੀ ਕੁਝ ਕੰਮ ਹੋ ਗਏ ਨੇ? ਜੇ ਮੈਂ ਤੁਹਾਨੂੰ ਨਾ ਕਹਾਵਾਂ ਤਾਂ ਚੰਗਾ ਹੈ। ਨਹੀਂ, ਤੁਸੀਂ ਕਹਿ ਦਿਓ। ਅਸੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਹਾਂ, ਜਿਹੜੇ ਅਸੀਂ ਅੰਗਰੇਜ਼ ਕੱਢੇ ਤੇ ਹਾਂ, ਉਹਨਾਂ ਨੂੰ ਗੋਰੇ ਕਹਿੰਦੇ ਹੁੰਦੇ। ਹਾਂ, ਗੋਰੇ ਤਾਂ ਕੱਢਦੇ, ਹੁਣ ਕਾਲੇ ਆ ਗਏ। ਹਾਂ। ਕਿਸੇ ਵੀ ਗਰੁੱਪ ਦਾ ਬੰਦਾ, ਮੈਂ ਕਾਂਗਰਸ ਨਹੀਂ ਕਹਿੰਦਾ, ਕਾਲੀਆਂ ਨੂੰ, ਕਾਲੇ ਆ ਗਏ। ਕਾਲਿਆਂ ਨੇ ਸਾਨੂੰ ਛਿੱਲਤਾ ਜਮਾ ਹੈ। ਅੱਛਾ। ਕਿਸੇ ਦੀ ਸਰਕਾਰ ਆ ਜੇ, ਸਾਡੇ ਕੋਲ ਕੱਖ ਨਹੀਂ ਪਿੰਡ 'ਚ ਆਇਆ। ਹਾਂ, ਕੁੜੀਆਂ ਦਾ ਹਸਪਤਾਲ ਏਡਾ ਵੱਡਾ ਪਿੰਡ ਆ, ਕੁੜੀਆਂ ਦਾ ਹਸਪਤਾਲ ਸਾਡੇ ਕੋਲ ਨਹੀਂ ਆਇਆ। ਕਾਲਜ ਲਿਆ ਸੀ ਲੜ ਘੁਲ ਕੇ, ਇੱਥੇ ਭੁੱਖ ਹੜਤਾਲ ਬੱਚੀਆਂ ਦੀ ਐਡੀ ਦੀ ਕਰਕੇ ਲਿਆ, ਛਿੱਤਰੋ ਛਿੱਤਰੀ ਹੋ ਕੇ। ਉਦੋਂ ਕਾਲੀਆਂ ਦੀ ਖੁਦ ਸਰਕਾਰ ਸੀ। ਆ ਦਲਬਾਰਾ ਸੀਗਾ ਸਾਡਾ ਹਲਕਾ ਇੰਚਾਰਜ, ਖੁਦ ਉਹਨੇ ਦੇਖ ਕੇ ਨਹੀਂ ਦਿੱਤਾ ਵੀ ਹਾਂ ਭਾਈ ਪੰਚਾਇਤ ਬੈਠੀ ਆ ਜਾਂ ਭੁੱਖ ਹੜਤਾਲ ਵਾਲੇ ਬੈਠੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜੇ ਇਹਦੇ ਕਾਰਜਕਾਲ ਬੀਤ ਚੁੱਕਿਆ ਜਾਂ ਜਿਹੜੀ ਸਰਕਾਰ ਚੱਲ ਰਹੀ ਆ? ਦੇਖੋ ਜੀ, ਜਿਹੜੀ ਸਰਕਾਰ ਇਹ ਤੀਜਾ ਗਰੁੱਪ ਚੱਲ ਰਿਹਾ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਰਿਹਾ। ਮੈਂ ਛੋਟੀ ਬਰਾਂਚ ਦੀ ਗੱਲ ਕਰਦਾ ਵੀ ਸਾਡੇ ਜਿੰਨੀਆਂ ਪੰਚਾਇਤਾਂ ਹੋਈਆਂ, 14ਵਾਂ ਇਲੈਕਸ਼ਨ ਹੋ ਮੇਰਾ ਖਿਆਲ ਹੈ, ਮੇਰੇ ਹਿਸਾਬ 'ਚ 14-15ਵਾਂ ਹੋਊ, 5 ਸਾਲ ਦਾ ਪਲਾਨ ਹੁੰਦਾ ਵੀ ਜਾਣੀ ਜਿੰਨਾ ਸਾਡੇ ਹੁਣ ਹੋ ਗਿਆ ਕੰਮ, ਚਾਹੋ ਤਾਂ ਸਰਕਾਰ ਦਾ ਪਹਿਰੇ 'ਚ ਕਹਿ ਲਓ, ਚਾਹੋ ਸਰਪੰਚ ਦੇ ਪਹਿਰੇ 'ਚ ਕਹਿ ਲਓ, ਜਿੰਨਾ ਸਾਡੇ ਲੰਗਰ ਦੀ ਸਹੂਲਤ ਹੁਣ ਬਣ ਗਈ ਆ 4 ਸਾਲਾਂ 'ਚ, ਉਦੋਂ ਪਹਿਲਾਂ ਨਹੀਂ ਬਣੀ। ਨਾ ਕਾਂਗਰਸ ਵੇਲੇ ਬਣੀਆਂ, ਨਾ ਅਕਾਲੀਆਂ ਵੇਲੇ ਬਣੀਆਂ। ਇਹ ਨਹੀਂ ਮੈਂ ਕਹਿ ਸਕਦਾ ਵੀ ਸਾਡਾ ਸਰਪੰਚ ਚੰਗਾ ਹੈ, ਇਹ ਨਹੀਂ ਮੈਂ ਕਹਿ ਸਕਦਾ ਸਾਡੀ ਉੱਪਰ ਦੀ ਸਰਕਾਰ ਚੰਗੀ ਹੈ। ਇਹ ਹੁਣ ਤੁਸੀਂ ਦੇਖਣਾ ਹੈ। ਕੀ ਕੰਮਕਾਰ ਕੀ ਕਰਦੇ ਹੋ? ਬਿੱਲਾ ਰਹਿਣਾ 24 ਘੰਟੇ ਗੱਪ ਮਾਰਦਾ ਬਿੱਲੇ ਬਹਿ ਕੇ। ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ। ਰੁਜ਼ਗਾਰ ਕੀ ਤਾਂ ਭੁੱਖੇ ਮਰ ਲਾਤੇ ਲੋਕ, ਤਾਂ ਹਰ ਕੋਈ ਨੇ ਗਰੀਬਾਂ ਦੀ ਕਣਕ ਬੰਦ ਕਰਤੀ। ਹਾਂ, ਮੋਦੀ ਵਾਲੀ ਆਉਂਦੀ ਹੈ। ਹਾਂ, ਉਹ ਕਹਿੰਦੇ ਘਰ ਅਸੀਂ ਘਰੇ ਫੜਾ ਕੇ ਜਾਂ ਸਾਡੇ ਪਿੰਡ ਦਾ ਫੜਾਈ ਨਹੀਂ, ਕਿਸੇ ਘਰੇ ਆਈ ਨਹੀਂ। ਹਾਂ। ਕਿੰਨੇ ਕੁ ਲੋਕਾਂ ਦੇ ਕਾਰਡ ਕੱਟੇ ਗਏ ਨੇ? ਵੀ ਕਾਰਡ ਦਾ ਸਾਡਾ ਤਾਂ ਕੱਟਿਆ ਗਿਆ, ਹੋਰ ਲੋਕਾਂ ਦਾ ਦਵਾ ਨਹੀਂ। ਕਹਿੰਦੇ ਆਟਾ ਦਿਆ ਕਰਾਂਗੇ। ਸਾਡੇ ਘਰੇ ਤਾਂ ਪਾਣੀ ਵੀ ਨਹੀਂ ਆਉਂਦਾ ਟਾਈਮ ਨਾਲ। ਕਿਉਂ? ਹਾਂ, ਆਟਾ ਕਿੱਥੋਂ ਹੁੰਦਾ? ਉਹਨੇ ਘਰ ਫੜਾ ਕੇ ਜਾਵੇ, ਸਾਡੇ ਕੋਲ ਫੜਾ ਕੇ ਨਹੀਂ ਹੈ। ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੋ ਹੁਣ ਤੱਕ ਦਾ ਬੀਤ ਚੁੱਕਿਆ? ਸਾਨੂੰ ਤਾਂ ਵਧੀਆ ਲੱਗਿਆ ਹੈਗਾ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਲੋਕ ਸਭਾ ਦੀਆਂ ਚੋਣਾਂ ਨੂੰ ਕੀ ਕਹੋਗੇ ਫਿਰ? ਜਿਹੜੇ ਇੱਥੋਂ ਦੇ ਲੀਡਰ ਖੜੇ ਹੋਏ ਨੇ, ਲੀਡਰਾਂ ਦੇ ਵਿੱਚ
ਜੋ ਗੱਲਬਾਤ ਚੱਲਦੀ ਆ, ਜੋ ਚਿਹਰੇ ਸਾਹਮਣੇ ਆਏ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਏ, ਮੀਤ ਹੇਅਰ ਹੋ ਗਏ, ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਵੱਲੋਂ ਝੁੰਦਾ ਸਾਹਿਬ ਨੂੰ ਖੜਾ ਕੀਤਾ ਗਿਆ। ਇੱਕ ਦੂਜੇ ਨਾਲ ਵੱਧ ਗੱਪੀ ਨੇ, ਅਸੀਂ ਤਾਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ, ਕਿਸੇ ਨੂੰ ਉਹ ਨਹੀਂ ਦਿੱਤਾ। ਇੱਕ ਦੂਜੇ ਨਾਲ ਵੱਧ ਗੱਪ ਮਾਰਦੇ, ਮੈਂ ਤੁਸੀਂ ਆ ਕੇ ਗੱਪ ਮਾਰਤਾ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਜੇ ਕਰਾ ਇਹੋ ਜਿਹੇ ਤੁਹਾਡੇ ਕਹਾਂ ਲੀਡਰ ਨੇ। ਅੱਛਾ, ਤੁਹਾਨੂੰ ਕੌਣ ਕਹਿ ਕੇ ਗਿਆ ਸੀ ਵੀ ਨੌਕਰੀਆਂ ਦੇਵਾਂਗੇ? ਤੁਸੀਂ ਹੁਣੀ ਕਿਹਾ, ਜਿਹੜਾ ਲੋਕਾਂ ਨੇ ਕਿਹਾ ਉਹ ਤਾਂ ਦੇਖੀ ਜੇ ਤੁਹਾਨੂੰ ਸਭ ਦੇ ਸਾਹਮਣੇ ਕਹਿੰਦੇ ਤੁਸੀਂ। ਜਦ ਤੁਸੀਂ ਗੱਪ ਮਾਰਦੇ, ਤੁਹਾਡੇ ਲੀਡਰ ਵੀ ਗੱਪ ਮਾਰਦੇ ਨੇ। ਅਸੀਂ ਕਿਹਨੂੰ ਸੱਚ ਕਹੀਏ? ਜੋ ਪੱਤਰਕਾਰ ਹੀ ਗੱਪ ਮਾਰੀ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਚੇਲੇ ਹੋ। ਉਹ ਤੁਹਾਡੇ ਵੱਡੇ ਗੁਰੂ ਨੇ, ਤੁਸੀਂ ਛੋਟੇ ਹੋ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਰੁਝਾਨ ਹੈਗਾ? ਤੁਹਾਡੇ ਪਿੰਡ ਦੇ ਮੈਂ ਪਿੰਡ ਦੀ ਗੱਲ ਸੁਣੀ, ਮੈਂ ਤਾਂ ਆਪਦੇ ਮਨ ਦੀ ਗੱਲ ਕਰਦਾ ਹੁਣ। ਨਾ ਆਪਾਂ ਕਿਸੇ ਨੇ ਵੋਟ ਪਾਈ ਹੈ ਨਾ ਪਾਉਣੀ। ਪਹਿਲਾਂ ਪਾਈ ਭਗਵੰਤ ਨੂੰ, ਪਹਿਲਾਂ ਪਾਈ ਸੀ, ਉਹਨੇ ਤਜਰਬਾ ਲਿਖਾਤਾ। ਹੁਣ ਨਹੀਂ ਪਾਉਣੀ, ਹੁਣ ਨਹੀਂ ਪਾਉਣੀ। ਹੁਣ ਕਿਸੇ ਨੂੰ ਇਹ ਬਣਾਉਂਦੇ, ਸਭ ਨੂੰ ਬਾਈਕਾਟ ਹੈ। ਬਿਲਕੁਲ। ਬਾਬੇ ਕੀ ਨਾਂ ਆ? ਭੋਲਾ ਸਿੰਘ ਜੀ। ਕਿੰਨੀ ਉਮਰ ਹੋ ਗਈ? ਮੇਰੀ ਉਮਰ 80 ਕੁ ਸਾਲ ਦੀ। ਸਰਕਾਰਾਂ ਬਦਲਦੀਆਂ ਰਹੀਆਂ, ਸਰਕਾਰਾਂ ਨੇ ਤੁਸੀਂ ਉਹ ਦੌਰ ਵੀ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਸਾਰੀਆਂ ਦੇਖੀਆਂ ਜੀ, ਸਰਕਾਰਾਂ ਬਦਲਦੀਆਂ, ਅਕਾਲੀ ਕਾਂਗਰਸ ਵੀ। ਹੁਣ ਆਮ ਵਾਲੇ ਆ, ਆਮ ਵਾਲੇ ਸਾਨੂੰ ਤਾਂ ਇੰਨੇ ਚੰਗੇ ਲੱਗਦੇ ਨੇ, ਕੁਛ ਕਹੀ ਜਾਓ। ਬਿਜਲੀ ਟਾਈਮ ਸਿਰ, ਲਾਈਟ ਦਾ ਨਜ਼ਾਰਾ ਲਿਆਤਾ, ਪੈਲੀ ਟਾਈਮ ਸਿਰ ਚੱਕੀ ਜਾਂਦੀ ਹੈ ਮੰਡੀ ਚੋਂ ਜੀ, ਗਈਆਂ ਹੀ ਆ ਜੱਟਾਂ, ਸਹੂਲਤਾਂ ਚੰਗੀਆਂ, ਇਹੀ ਵਧੀਆ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਲੱਗਦੀ? ਹਾਂ ਜੀ, ਸਾਨੂੰ ਤਾਂ ਚੰਗੀ ਲੱਗਦੀ। ਕਈ ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਤਾਂ ਗੱਪ ਮਾਰਦੀ ਆ, ਆਮ ਆਦਮੀ ਪਾਰਟੀ ਤਾਂ ਗਰੰਟੀਆਂ ਤੇ ਪੂਰੀ ਨਹੀਂ ਉਤਰੀ। ਦੇਖੋ ਜੀ, ਗਰੰਟੀਆਂ ਤਾਂ ਲੋਕ ਐਂ ਕਹਿੰਦੇ, ਮੈਨੂੰ ਜੇ ਕੋਈ ਗੱਲ ਮੂੰਹ ਚੋਂ ਕੱਢਤੀ ਵੀ ਅੱਜ ਹੀ ਦੇ ਦੇਣਾ। ਕਿਹੜੇ ਬੁੜੇ ਆਦਮੀ, ਬਜ਼ੁਰਗ ਬੈਠੇ ਨੇ, ਪੈਨਸ਼ਨਾਂ ਲੈਂਦੇ ਨੇ, ਉਹ ਕੀ ਹਲ ਜੋੜਦੇ ਉਹਨਾਂ ਦਾ, ਆਪਦੇ ਕੋਲ ਹੀ ਦਿੰਦੇ ਨੇ। ਲੋਕ ਕਹਿੰਦੇ ਵੀ ਜੇ ਹੁਣ ਆਹ ਕਹੀ ਜਾਂਦੇ, ਕਿਹੜਾ ਬੁੜੀਆਂ ਨੂੰ ਕਹਿ ਤੀ ਵੀ 1000 ਰੁਪਏ ਦੇਵਾਂਗੇ, ਵੀ ਸਾਨੂੰ ਅੱਜ ਹੀ ਆ ਜੇ। ਆ ਗਿਆ? ਆਇਆ ਨਹੀਂ, ਆਜੂ, ਪਰ ਇਹ ਲੋਕ ਕਹਿੰਦੇ ਵੀ ਸਾਡੀ ਤਾਂ ਜੇਬ ਵਿੱਚ ਕਿਹੜੀ ਕਹਿ ਪੈ ਜੇ ਉਹਦੀ। ਅਸੀਂ ਇਹ ਗੱਲ ਮਗਰ ਲੱਗੇ ਹੋਏ ਆ। ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਕੀ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਹੜੀ ਸਰਕਾਰ ਨੂੰ ਚਾਹੁੰਦੇ ਹੋ ਕਿ ਆਹ ਬੰਦਾ ਜਿੱਤਣਾ ਚਾਹੀਦਾ ਤੇ ਆਹ ਪਾਰਟੀ ਸਾਡੇ ਫਾਇਦੇ ਦੇ ਲਈ ਰਹੀ ਹੈ? ਦੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਪ੍ਰਧਾਨ ਆ, ਪਿੰਡ ਕਾਈ ਦਾ। ਵੈਸੇ ਤਾਂ ਬੀਜੇਪੀ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ, ਕਿਉਂ ਸੜਕਾਂ ਤੇ ਲਿਟੀ ਜਾਂਦੇ ਆ। ਸਾਨੂੰ ਪਹਿਲਾਂ ਵੀ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਉਹ। ਸਾਡੇ ਕਿੰਨੇ ਕਿਸਾਨਾਂ ਦੇ ਸੱਟਾਂ ਮਾਰੀਆਂ, ਇੱਕ ਕਿਸਾਨ ਸਾਡਾ ਸ਼ਹੀਦ ਕਰਤਾ, ਸੁਖਕਰਨ ਸਿੰਘ। ਬੀਜੇਪੀ ਦਾ